वाहे गुरु वाहे गुरु। दंडौत बंदन अनेक बार सर्व कला डोलन दे राघो प्रभु नानक दे कर हथ ओ कृपा जम मर दे तिन कदे ना चुकन हावे तिन कदे ना चुकन हावे। आनंद गुण निदान आनंद गुण निदान गुरु गरीब निवाज गरीब निवाज गरीब निवाज तू ठाक रो बैराग रो रत्ना
गुर को ऐसे गुर को बल बल जाए ऐसे गुर को बल बल जाए ऐसे गुर को बल बल जाए आप मुखता
को बल बल जाइए ऐसे गुर को बल बल जाइए आप मुक्त मोहितार बलिहारी गुर अपने दुहाड़ी सदवा बलिहारी गुर अपने दुहाड़ी सदवा जिन मानस ते देवत किए करत न लागी बार ऐसे गुर को बल बल जाइए जे सौ चंदा उगवे सूरज चढ़े हजार जे सौ चंदा उगवे रोगन ते यार सोगन ते जल जोगन ते बह पांत बचाव चतर अनेक चलावत कावत तन एक न लागन पाप राख तुहै अपनो कर दे कर पाप संभूह न पेटन पाप और की बात कहा कह तो पेट ही के पट बीच बचाव ऐसे गुर को बल बल जाइए नानक चिंता मत करो चिंता तिस ही है ऐसे गुर को बल बल जाइए नानक चिंता मत करो सही है जल में जानते उपायन तिना बेरोजी दे जल में जानते उपायन तिना बेरोजी दे ओते हट न चले ना को किरस करे सौदा मूल ना हो वही ना को ले ना दे सौदा मूल ना हो वही ना को ले ना दे जिया काया हार जी खाना हो करे बिच उपाय सायरा तिना पिसार करे नानक चिंता मत करो चिंता तिस ही है नानक चिंता मत करो चिंता तिस ही है ऐसे गुर को बल बल जाइए ऐसे गुर को बल बल जाइए दीनन की प्रतपाल करे नित संत उबार गनी मन गार पच पछु नग नागन रात को सर्व समय सब को प्रतपाल कोखत है जल में तल में पल में कल के नहीं कर्म विचार दीन दयाल दयानित दुख न देखत है पर देत नहारे ऐसे गुर को बल बल जाइए ऐसे गुर को बल बल जाइए आप मुकद्दर
परम सत्कारयोग साहिब सतगुरु श्री गुरु ग्रंथ साहिब महाराज जी दी पावन पवित्र हजूरी विच सशोभित गुरु प्यारियो असी सारे माई भाई इस करके बड़भागे हाँ महापुरशां दी 97वीं बरसी दे संबंध विच अपने इष्ट अपने सतगुरु धन धन साहिब सतगुरु श्री गुरु ग्रंथ साहिब महाराज जी की पावन बाणी दे नाल जुड़ के अपनिया अजाई जांदियां घड़ियां लिखे विच लवा रहे हाँ। गुरु प्यारियो जिस समय दे नाल आपां सारे संबंधित हाँ, सतगुरों ने इस समय नूं अपनी पावन बाणी दे विच सत संगत आख्या। सत कहिंदे ने सच नूं, सच है परमेशर। संगत कहिंदे ने साथ नूं, परमेशर दा साथ। धन धन गुरु नानक सतगुरु सच्चे पातशाह जी सिख धर्म दे बानी, उन्हां ने अपनी पावन बाणी श्री राग दे विच बड़े सुंदर बचन दर्ज कीते ने। अज दे इस संबंध दे विच गुरु साहिब जी आप ही सवाल करदे ने ते अपने कीते हुए सवाल दा आप ही जवाब दिंदे ने। सवाल है, सत संगत कैसी जानी है? सत संगत किनू कहिंदे ने? सत संगत किहो जिही हुंदी है? बिल्कुल अगली पंक्ति दे विच गुरु साहिब जी आप ही जवाब दिंदे ने, जिथे एको नाम बखाणी है। जिथे एक परमेशर दे नाम दी विचार कीती जावे, परमेशर दे गुण गाए जाण, परमेशर दी सिफत सलाह कीती जावे, जो कि मनुखा जीवन दा परपज है, मनुखा जीवन दा मनोरथ है, लाइफ ऑफ बे है, परमेशर दे नाम दे नाल जुड़ के अपना जीवन सफला करना। धन धन गुरु रामदास सतगुरु सच्चे पातशाह जी दे भी बड़े सुंदर बचन ने इस संबंध दे विच। गुरु साहिब जी बचन करते ने, बड़भागी हर संगत पावै, भागहीन भ्रम चोटां खावै, बिन भागां सत संग ना लभै, बिन संगत मैल भरी जै जीओ। सो गुरु प्यारियो, असी गुरु साहिब जी की हजूरी विच सत संगत रूप विच जुड़ बैठे हाँ। वैसे तुसी सत संग जी मेरी इस गल दे नाल भी, जिन्हें भी माई भाई तुसी भावें थोड़ी गिणती दे विच बैठे हो, तुसी मेरी इस गल दे नाल सहमत होवोंगे कि मनुख जिहो जिही संगत करदा, ओहो जिहा मनुख दे मन दे उते असर जरूर पैंदा है। रब्बी बाणी दे बचन भी ने, जो जैसी संगत मिले सो तैसो फल खाए। मनुख दे मन दे उते संगत दा असर जरूर पैंदा है। ते ए बखरी गल है कि संगत मनुख किहो जिही करदा है। मनुख चंगी संगत करदा है जां माड़ी संगत करदा है, ये एक बखरी गल है। पर मनुख जेहो जेही संगत करदा है, उदा असर मनुख दे मन दे उते जरूर हुंदा है। दूजी बेनती मेरी ये है कि गुरु प्यारियो, मनुख दे मन दे उते चंगी गल दा असर, चंगी संगत दा असर तां भावें घट होवे जां हो सकदा ना भी होवे, पर जिथे माड़ी कुसंगत दी गल है उत्थे मनुख दे अणबोध मन दे उत्ते बहुत जल्दी असर हुंदा, बहुत छेती असर हुंदा। जिथे किते चंगी गल कीती जावे, जीवन नूं सुवारन वाली गल कीती जावे, जीवन जांच सिखाउण वारे गल कीती जावे, उस गल दा सतसंगी असर तां कोई बिरला ही कबूल करदा है। पर माड़ी संगत जिहड़ी है उहदा असर मनुख दे अणबोध मन दे उत्ते बहुत छेती हुंदा है, बहुत जल्दी हुंदा है माड़ी संगत दा असर। हुण सतसंग जी
ਤੁਹਾਨੂੰ ਤਕਰੀਬਨ ਸਾਰਿਆਂ ਨੂੰ ਪਤਾ ਹੈ ਕਿ ਚੋਰੀ ਕਰਨ ਵਾਸਤੇ ਓਪਨਲੀ ਤੌਰ 'ਤੇ ਕਿਤੇ ਵੀ ਸਕੂਲ ਕਾਲਜ ਜਾਂ ਯੂਨੀਵਰਸਿਟੀ ਨਹੀਂ ਖੋਲ੍ਹੀ ਜਾਂਦੀ। ਚੋਰੀ ਕਰਨੀ ਆਪਣੇ ਆਪ ਹੀ ਆ ਜਾਂਦੀ ਹੈ। ਮਨੁੱਖ ਚੋਰਾਂ ਦੇ ਕੋਲ ਬੈਠਣਾ ਸ਼ੁਰੂ ਕਰ ਦੇਵੇ ਉਹਨੂੰ ਵੀ ਚੋਰੀ ਦੀ ਆਦਤ ਪੈ ਜਾਵੇਗੀ। ਕੋਈ ਮਨੁੱਖ ਜੁਆਰੀਆਂ ਦੇ ਕੋਲ ਬੈਠਣਾ ਸ਼ੁਰੂ ਕਰ ਦੇਵੇ ਉਹ ਵੀ ਜੁਆਰੀਆ ਬਣ ਜਾਵੇਗਾ। ਕੋਈ ਮਨੁੱਖ ਸ਼ਰਾਬੀਆਂ ਦੇ ਕੋਲ ਬੈਠਣਾ ਸ਼ੁਰੂ ਕਰ ਦੇਵੇ ਉਹ ਵੀ ਸਤਸੰਗ ਜੀ ਸ਼ਰਾਬੀ ਬਣ ਜਾਵੇਗਾ। ਆ ਨਸ਼ੇੜੀਆਂ ਦੀ ਹਾਲਤ ਆਪਾਂ ਸਾਰੇ ਪੰਜਾਬ ਦੇ ਵਿੱਚ ਆਪਣੇ ਸਮਾਜ ਦੇ ਵਿੱਚ ਦੇਖ ਹੀ ਰਹੇ ਹਾਂ ਨਾ। ਉਹਨਾਂ ਨੂੰ ਸਤਸੰਗ ਜੀ ਕਿਤੇ ਸਿਖਾਇਆ ਤਾਂ ਨਹੀਂ ਜਾਂਦਾ, ਸਿਰਫ ਜਿਹੋ ਜਿਹੀ ਸੰਗਤ ਉਹ ਮਨੁੱਖ ਕਰਦੇ ਨੇ, ਸੰਗਤ ਦਾ ਅਸਰ ਮਨੁੱਖ ਦੇ ਮਨ ਦੇ ਉੱਤੇ ਜ਼ਰੂਰ ਹੁੰਦਾ, ਪਰ ਚੰਗੀ ਸੰਗਤ ਘੱਟ ਅਸਰ ਕਰਦੀ ਹੈ ਅਤੇ ਹੋ ਸਕਦਾ ਨਾ ਵੀ ਅਸਰ ਕਰੇ, ਅਤੇ ਮਾੜੀ ਸੰਗਤ ਜਿਹੜੀ ਹੈ ਉਹ ਆਪਣਾ ਜਲਵਾ ਜ਼ਰੂਰ ਦਿਖਾਉਂਦੀ ਹੈ। ਹੁਣ ਗੁਰੂ ਪਿਆਰਿਓ, ਤਿੰਨ ਦਿਨ ਬੇਅੰਤ ਬਾਣੀ ਦੇ ਜਾਪ ਇੱਥੇ ਹੋਏ ਨੇ ਅਤੇ ਆਪਾਂ ਆਪਣੇ ਸਤਸੰਗ ਜੀ, ਜਿਹੜਾ ਗੁਰਮਤਿ ਦਾ ਵਿਸ਼ਾ ਹੈ ਇਹ ਕਿਸੇ ਦੂਜੇ ਨੂੰ ਸਮਝਾਉਣ ਵਾਲਾ ਵਿਸ਼ਾ ਨਹੀਂ। ਗੁਰਮਤਿ ਦਾ ਜਿਹੜਾ ਵਿਸ਼ਾ ਹੈ ਉਹ ਆਪਣਾ ਆਪ ਪੜਚੋਲਣ ਦਾ ਵਿਸ਼ਾ ਹੈ। ਹੁਣ ਤਿੰਨ ਦਿਨ ਇੱਥੇ ਬਾਣੀ ਦੇ ਪ੍ਰਵਾਹ ਚੱਲੇ ਨੇ, ਉਹਦੇ ਵਿੱਚ ਹੁਣ ਅਸੀਂ ਦੇਖਣਾ ਕਿ ਅਸੀਂ ਸਤਸੰਗੀ ਰੱਬੀ ਬਾਣੀ ਦੇ ਜਿਹੜੇ ਬਚਨ ਨੇ ਉਹਨਾਂ ਨੂੰ ਆਪਣੇ ਹਿਰਦੇ ਦੇ ਵਿੱਚ ਜਗ੍ਹਾ ਕਿੰਨੀ ਕੁ ਦਿੱਤੀ ਹੈ ਉਹ ਹੁਣ ਅਸੀਂ ਦੇਖਣਾ। ਗੁਰੂ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ 22 ਅਖੰਡ ਪਾਠ ਸਤਸੰਗ ਜੀ, 22 ਸ਼੍ਰੀ ਅਖੰਡ ਪਾਠ ਸਾਹਿਬ ਜਿਨ੍ਹਾਂ ਦਾ ਜਾਪ ਇੱਥੇ ਕੀਤਾ ਗਿਆ ਅਤੇ ਸੁਲਝੇ ਹੋਏ ਗ੍ਰੰਥੀ ਸਿੰਘਾਂ ਨੇ ਤੁਹਾਨੂੰ ਬਾਣੀ ਸੁਣਾਈ, ਪਰ ਹੁਣ ਬਾਣੀ ਸੁਣਨ ਦੇ ਨਾਲ ਕੋਈ ਕਿਸੇ ਮਨੁੱਖ ਦਾ ਕੋਈ ਜੀਵਨ ਬਦਲਿਆ? ਜਿਹੜਾ ਕਿਸੇ ਗਲਤ ਪਾਸੇ 'ਤੇ ਤੁਰਿਆ ਹੋਇਆ ਹੋਵੇ ਉਹਦੇ ਕਿਤੇ ਜੀਵਨ ਦੇ ਵਿੱਚ ਸਤਸੰਗੀ ਰਸ ਭਰਿਆ ਬਾਣੀ ਸੁਣਨ ਦੇ ਨਾਲ? ਆਪਾਂ 97 ਬਰਸੀ ਜਿਹੜੀ ਹੈ ਮਹਾਂਪੁਰਸ਼ ਸੰਤ ਬਾਬਾ ਬ੍ਰਹਮਾਨੰਦ ਜੀ ਦੀ 97 ਬਰਸੀ ਮਨਾ ਰਹੇ ਹਾਂ ਅਤੇ ਤਕਰੀਬਨ ਇਹ ਵੀਰ ਜਿਹੜੇ ਪ੍ਰਬੰਧਕ ਨੇ ਹਰੇਕ ਸਾਲ ਸਤਸੰਗ ਜੀ ਬਹੁਤ ਉੱਦਮ ਕਰਦੇ ਨੇ, ਉਪਰਾਲਾ ਕਰਦੇ ਨੇ, ਸਮੂਹ ਨਗਨ ਵਾਸੀ ਸੰਗਤਾਂ ਨੂੰ, ਇਲਾਕੇ ਦੀਆਂ ਸੰਗਤਾਂ ਨੂੰ ਨਾਲ ਲੈ ਕੇ ਗੁਰਬਾਣੀ ਦਾ ਪ੍ਰਚਾਰ, ਇਤਿਹਾਸ ਦਾ ਪ੍ਰਚਾਰ ਸਤਸੰਗ ਜੀ ਕਰਵਾਉਣ ਦਾ ਇਹ ਉਪਰਾਲਾ ਕਰ ਰਹੇ ਨੇ। ਪਰ ਹੁਣ ਆਪਾਂ ਜਿਹੜੀ ਦੇਖਣ ਵਾਲੀ ਗੱਲ ਉਹ ਹੈ ਕਿ ਇਹਦੇ ਵਿੱਚੋਂ ਸਤਸੰਗ ਜੀ ਰਿਜ਼ਲਟ ਕੀ ਨਿਕਲਦਾ, ਨਿਚੋੜ ਕੀ ਨਿਕਲਦਾ? ਕੀ ਸਿਰਫ ਇੱਥੋਂ ਤੱਕ ਹੀ ਆਪਾਂ ਤਾਂ ਨਹੀਂ ਖੜ ਗਏ ਕਿ ਇੱਥੇ ਲੰਗਰ ਚਾਹ ਪਾਣੀ ਦਾ ਜਿਹੜਾ ਪਕੌੜਿਆਂ ਦਾ ਛਕਿਆ ਛੱਕ ਕੇ ਚਲੇ ਗਏ, ਉਸ ਤੋਂ ਬਾਅਦ ਲੰਗਰ ਜਿਹੜਾ ਹੈ ਪ੍ਰਸ਼ਾਦੇ ਦਾ ਉਹ ਛੱਕ ਲਿਆ ਅਤੇ ਉਸ ਤੋਂ ਬਾਅਦ ਆਪਾਂ ਵਿਹਲੇ? ਗੁਰੂ ਪਿਆਰਿਓ, ਜੇਕਰ ਇੱਕ ਦਿਨ ਲੰਗਰ ਬਾਹਰ ਕਿਤੇ ਛੱਕ ਵੀ ਲਿਆ ਉਹਦੇ ਨਾਲ ਤਾਂ ਕੋਈ ਕਾਇਆ ਕਲਪ ਹੋਣ ਵਾਲੀ ਨਹੀਂ। ਜੇਕਰ ਬਾਹਰ ਆਪਾਂ ਆਪਣੇ ਘਰਾਂ ਦੇ ਵਿੱਚ ਹਰ ਰੋਜ਼ ਆਪਣੇ ਆਪਣੇ ਟੇਸਟ ਮੁਤਾਬਕ ਲੰਗਰ ਛੱਕਦੇ ਹੀ ਹਾਂ, ਜਿੰਨਾ ਕੁ ਸੱਚੇ ਪਾਤਸ਼ਾਹ ਨੇ ਸਾਨੂੰ ਪਰਮੇਸ਼ਰ ਨੇ ਦਿੱਤਿਆ ਹੈ ਆਪਾਂ ਸਾਰੇ ਛੱਕਦੇ ਹੀ ਹਾਂ, ਜੇਕਰ ਲੰਗਰ ਆਪਾਂ ਘਰਾਂ ਦੇ ਵਿੱਚ ਵੀ ਛੱਕਦੇ ਹਾਂ ਤਾਂ ਇੱਕ ਦਿਨ ਜੇਕਰ ਲੰਗਰ ਬਾਹਰ ਛੱਕ ਲਿਆ ਸਤਸੰਗ ਜੀ, ਉਹਦੀ ਅਹਿਮੀਅਤ ਵੀ ਕੀ ਹੈ? ਅਸੀਂ ਸਾਰੇ ਆਪਾਂ ਸਮਾਜਿਕ ਜੀਵ ਹੈ, ਸਾਰੇ ਗ੍ਰਿਫਤੀ ਹਾਂ, ਪਰਿਵਾਰਾਂ ਵਾਲੇ ਹਾਂ, ਆਪਾਂ ਹਰੇਕ ਦੇ ਆਪਣੇ ਰਿਸ਼ਤੇਦਾਰ ਮਿੱਤਰ ਸੱਜਣ ਦੇ ਦੁੱਖ ਸੁੱਖ ਦੇ ਵਿੱਚ ਆਪਾਂ ਸ਼ਰੀਕ ਹੁੰਦੇ ਹਾਂ ਹਰ ਵੇਲੇ ਅਤੇ ਉੱਥੇ ਸਤਸੰਗ ਜੀ ਅਸੀਂ ਜਾਂਦੇ ਹਾਂ, ਪਰ ਸਾਡੀ ਗੱਲ ਤਾਂ ਇੱਥੇ ਖੜ ਗਈ ਕਿ ਫਲਾਨੇ ਨੇ ਸਾਨੂੰ ਸੱਦਿਆ ਸੀ ਜਾਂ ਉਹਨਾਂ ਦੇ ਘਰ ਦੇ ਵਿੱਚ ਕੋਈ ਗਮ ਵਾਲੀ ਗੱਲ ਹੋਈ ਸੀ, ਜਾ ਕੇ ਆਪਾਂ ਮੂੰਹ ਦਿਖਾਈਏ, ਉਹ ਸਾਨੂੰ ਕਹੇ ਨਾ ਕਿ ਫਲਾਨਾ ਜਿਹੜਾ ਹੈ ਉਹ ਨਹੀਂ ਆਇਆ, ਸਾਡੀ ਗੱਲ ਕਿਤੇ ਇੱਥੇ ਤਾਂ ਨਹੀਂ ਖੜ ਗਈ? ਜਦਕਿ ਉੱਥੇ ਰੱਬੀ ਬਾਣੀ ਦੇ ਸਤਸੰਗ ਜੀ ਬਚਨ ਹਰ ਜਗ੍ਹਾ ਦੇ ਉੱਤੇ ਹੋ ਰਹੇ ਨੇ। ਜਿਸ ਵੀ ਤੁਸੀਂ ਸਮਾਗ ਦੇ ਵਿੱਚ ਜਾਂਦੇ ਹੋ ਨਾ, ਭਾਵੇਂ ਉਹ ਖੁਸ਼ੀ ਦਾ ਹੋਵੇ ਭਾਵੇਂ ਗਮੀ ਦਾ ਹੋਵੇ, ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਜਿਹੜੇ ਬਚਨ ਨੇ, ਅੰਮ੍ਰਿਤ ਰੂਪੀ ਬਚਨ ਜਿਹੜੇ ਉਹ ਬਰਸ ਰਹੇ ਨੇ। ਹੁਣ ਗੁਰੂ ਪਿਆਰਿਓ, ਉੱਥੇ ਅਹਿਮੀਅਤ ਹੈ ਉਹਨਾਂ ਬਚਨਾਂ ਦੀ ਕਿ ਉਹਨਾਂ ਬਚਨਾਂ ਨੂੰ ਆਪਣੇ ਹਿਰਦੇ ਦੇ ਵਿੱਚ ਆਪਾਂ ਕਿੰਨੇ ਕੁ ਸੰਭਾਲਿਆ। ਅਹਿਮੀਅਤ ਇਹ ਨਹੀਂ ਕਿ ਉੱਥੇ ਆਪਾਂ ਜਲ ਪਾਣੀ ਛਕਿਆ, ਜੋ ਵੀ ਉਹਨਾਂ ਨੇ ਬਣਾਇਆ ਹੋਇਆ ਉਹ ਛਕਿਆ, ਉਹਦੀ ਕੋਈ ਅਹਿਮੀਅਤ ਨਹੀਂ। ਅਹਿਮੀਅਤ ਹੈ ਇਸ ਗੱਲ ਦੀ ਕਿ ਜਿਹੜੇ ਰੱਬੀ ਬਾਣੀ ਦੇ ਬਚਨ ਨੇ, ਜਿਨ੍ਹਾਂ ਨੂੰ ਗੁਰੂ ਪਿਆਰਿਓ ਅੱਜ ਖਿਮਾ ਕਰਨਾ, ਸਾਡੀ ਅੱਜ ਸਿੱਖ ਕੌਮ ਦੀ ਇੱਕ ਬਦਕਿਸਮਤੀ ਸ਼ਬਦ ਮੈਂ ਵਰਤਦਾ, ਸਾਡੀ ਇੱਕ ਬਦਕਿਸਮਤੀ ਹੈ, ਸਾਡਾ ਸ਼ਬਦ ਗੁਰੂ ਹੈ, ਗੁਰੂ ਗ੍ਰੰਥ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਜੀ,
ਸ਼ਬਦ ਗੁਰੂ ਨੇ, ਸਾਡਾ ਗਿਆਨ ਗੁਰੂ ਹੈ। ਅਤੇ ਜਿੱਥੇ ਸ਼ਬਦ ਗੁਰੂ ਹੋਵੇ, ਗਿਆਨ ਗੁਰੂ ਹੋਵੇ, ਉਸ ਕੌਮ ਨੂੰ ਤਾਂ ਸਤਸੰਗ ਜੀ ਜਿਹਦਾ ਸ਼ਬਦ ਹੀ ਗੁਰੂ ਹੈ ਉਹਨੂੰ ਤਾਂ ਸਭ ਤੋਂ ਜ਼ਿਆਦਾ ਪੜ੍ਹਨਾ ਚਾਹੀਦਾ ਸੀ, ਸਭ ਤੋਂ ਜ਼ਿਆਦਾ ਪੜ੍ਹਨਾ ਚਾਹੀਦਾ ਸੀ। ਗੁਰੂ ਗ੍ਰੰਥ ਸਾਹਿਬ, ਸਤਿਗੁਰੂ ਸੱਚੇ ਪਾਤਸ਼ਾਹ ਜਿਹੜੇ ਸਾਡੇ ਗੁਰੂ ਨੇ, ਅਸੀਂ ਆਪ ਬਾਣੀ ਪੜ੍ਹਦੇ ਅਤੇ ਜਿਹੜੇ ਗੁਰੂ ਦੇ ਬਚਨ ਨੇ ਉਹਨਾਂ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਆਪਣਾ ਜੀਵਨ ਉਹਨਾਂ ਬਚਨਾਂ ਦੇ ਅਨੁਸਾਰ ਚਲਾਉਂਦੇ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ। ਸਾਡਾ ਸ਼ਬਦ ਗੁਰੂ ਹੈ, ਸਾਨੂੰ ਤਾਂ ਸਭ ਤੋਂ ਜ਼ਿਆਦਾ ਪੜ੍ਹਨਾ ਚਾਹੀਦਾ ਸੀ। ਪਰ ਅੱਜ ਸਤਸੰਗ ਜੀ, ਅਸੀਂ ਸਿੱਖ ਧਰਮ ਨੂੰ ਮੰਨਣ ਵਾਲੇ, ਗੁਰੂ ਨਾਨਕ ਦੇਵ ਜੀ ਦੀ ਬਾਣੀ ਨੂੰ ਮੰਨਣ ਵਾਲੇ ਹੀ ਸਤਸੰਗ ਜੀ ਆਪਣੀ ਬਾਣੀ ਦੇ ਨਾਲੋਂ ਵੀ ਟੁੱਟੇ ਹੋਏ ਹਾਂ ਅਤੇ ਆਪਣੇ ਇਤਿਹਾਸਕ ਵਿਰਸੇ ਦੇ ਨਾਲੋਂ ਵੀ ਟੁੱਟਦੇ ਜਾ ਰਹੇ ਹਾਂ। ਅੱਜ ਅਸੀਂ ਬਾਕੀਆਂ ਦੀ ਤਾਂ ਆਪਾਂ ਗੱਲ ਹੀ ਨਾ ਕਰੀਏ, ਆਪਣੀ ਗੱਲ ਕਰੀਏ ਆਪਾਂ। ਹੁਣ ਸਤਸੰਗ ਜੀ, ਅਸੀਂ ਹੁਣ ਜਿੰਨੇ ਵੀ ਤੁਸੀਂ ਮਾਈ ਭਾਈ ਚਲੋ ਥੋੜ੍ਹੀ ਗਿਣਤੀ ਦੇ ਵਿੱਚ ਬੈਠੇ ਹੋ, ਤੁਹਾਨੂੰ ਜੇਕਰ ਇੱਕ ਸਵਾਲ ਕੀਤਾ ਜਾਵੇ ਨਾ ਕਿ ਤੁਹਾਡਾ ਗੁਰੂ ਕੌਣ ਹੈ, ਇੱਥੇ ਬੈਠਿਆਂ ਨੂੰ ਤੁਹਾਨੂੰ ਸਵਾਲ ਕੀਤਾ ਜਾਵੇ ਨਾ ਤੁਹਾਡਾ ਗੁਰੂ ਕੌਣ ਹੈ ਜੀ, ਤਾਂ ਤੁਸੀਂ ਸਾਰੇ ਹੀ ਇਹ ਗੱਲ ਜ਼ਰੂਰ ਆਖੋਗੇ ਕਿ ਸਾਡੇ ਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ, ਸਾਰੇ ਆਖੋਗੇ ਭਾਵੇਂ ਤੁਸੀਂ ਕਿਸੇ ਹੋਰ ਨੂੰ ਵੀ ਮੰਨਦੇ ਹੋਵੋ, ਤੁਸੀਂ ਇੱਥੇ ਇਹ ਗੱਲ ਜ਼ਰੂਰ ਆਖੋਗੇ। ਪਰ ਗੁਰੂ ਪਿਆਰਿਓ, ਕੀ ਅਸੀਂ ਆਪਣੇ ਗੁਰੂ, ਜਿਹਨੂੰ ਆਪਾਂ ਗੁਰੂ ਮੰਨਦੇ, ਘਰ ਦਾ ਸਾਡਾ ਕੋਈ ਪਰਿਵਾਰ ਦਾ ਜੀ ਹੋਵੇ ਨਾ, ਪਰਿਵਾਰ ਦਾ ਮੈਂਬਰ, ਸਾਨੂੰ ਉਹਦੀਆਂ ਆਦਤਾਂ ਬਾਰੇ, ਉਹਦੇ ਸੁਭਾਅ ਬਾਰੇ, ਕਿਹੋ ਜਿਹੇ ਕੱਪੜੇ ਪਾਉਂਦਾ, ਕਿਹੋ ਜਿਹਾ ਉਹਦਾ ਸੁਭਾਅ ਹੈ, ਆਦਤਾਂ ਨੇ, ਸਾਰਾ ਕੁਛ ਪਤਾ ਹੁੰਦਾ। ਹੁਣ ਆਪਣੇ ਪਰਿਵਾਰ ਦੇ ਜੀ ਬਾਰੇ ਤਾਂ ਸਾਨੂੰ ਪਤਾ ਹੈ, ਪਰ ਜਿਹੜਾ ਸਾਡਾ ਗੁਰੂ ਹੈ, ਜਿਹਨੂੰ ਸਤਸੰਗ ਜੀ 543 ਸਾਲ ਹੋ ਚੁੱਕੇ ਨੇ ਸਾਨੂੰ ਅੰਮ੍ਰਿਤ ਰੂਪੀ ਰਸ ਵਰਸਾਉਂਦਿਆਂ, ਕੀ ਸਾਨੂੰ ਆਪਣੇ ਗੁਰੂ ਬਾਰੇ ਵੀ ਪਤਾ ਹੈ? ਆਪਣੇ ਆਪਾਂ, ਮੈਂ ਪਹਿਲਾਂ ਬੇਨਤੀ ਕੀਤੀ, ਜਿਹੜਾ ਗੁਰਮਤ ਦਾ ਵਿਸ਼ਾ ਉਹ ਆਪਾਂ ਪੜਚੋਲਣ ਦਾ ਵਿਸ਼ਾ, ਕੀ ਸਾਨੂੰ ਆਪਣੇ ਗੁਰੂ ਬਾਰੇ ਪਤਾ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿੰਨੇ ਗੁਰੂ ਸਾਹਿਬਾਂ ਦੀ ਬਾਣੀ ਹੈ, ਕਿੰਨੇ ਭਗਤਾਂ ਦੀ, ਕਿੰਨੇ ਭੱਟਾਂ ਦੀ, ਕਿੰਨੇ ਸਿੱਖਾਂ ਦੀ ਬਾਣੀ ਹੈ, ਕੁੱਲ ਕਿੰਨੇ ਮਹਾਂਪੁਰਸ਼ਾਂ ਦੀ ਬਾਣੀ ਹੈ, ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿੰਨੇ ਰਾਗ ਨੇ, ਕਿੰਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਨੇ, ਕੀ ਸਾਨੂੰ ਪਤਾ ਹੈ? ਖਿਮਾ ਕਰਨਾ ਗੁਰੂ ਪਿਆਰਿਓ, ਅਸੀਂ ਤਾਂ ਆਪਣੇ ਗੁਰੂ ਨੂੰ ਵੀ ਦੂਜਿਆਂ ਦੇ ਹਵਾਲੇ ਕਰ ਦਿੱਤਾ, ਅਸੀਂ ਤਾਂ ਆਪਣੇ ਗੁਰੂ ਨੂੰ ਵੀ ਤੁਸੀਂ ਸਾਡੇ ਵਰਗਿਆਂ ਦੇ ਹਵਾਲੇ ਕਰ ਦਿੱਤਾ ਕਿ ਤੁਸੀਂ ਪੈਸੇ ਲਓ ਅਤੇ ਸਾਨੂੰ ਬਾਣੀ ਪੜ੍ਹ ਕੇ ਸੁਣਾਈ ਜਾਓ, ਸਾਡਾ ਕੰਮ ਨਹੀਂ, ਇਹ ਤਾਂ ਤੁਹਾਡਾ ਕੰਮ ਹੈ। ਜਦਕਿ ਸਾਨੂੰ ਸਤਸੰਗ ਜੀ ਚਾਹੀਦਾ, ਜਦੋਂ ਕਿ ਸਾਡੇ ਗੁਰੂ ਨੇ, ਗੁਰੂ ਗ੍ਰੰਥ ਸਾਹਿਬ ਜੀ ਸਾਡੇ ਗੁਰੂ ਨੇ, ਕਿੰਨੇ ਕੁ ਸਤਸੰਗ ਜੀ ਅਸੀਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਮੰਨਣ ਵਾਲੇ, ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰ ਸਕਦੇ ਨੇ, ਕਿੰਨੇ ਕੁ ਸੁੱਖ ਆਸਣ ਆਪਾਂ ਕਰ ਸਕਦੇ ਹਾਂ, ਕਿੰਨੇ ਕੁ ਆਪਾਂ ਅਰਦਾਸ ਕਰ ਸਕਦੇ ਹਾਂ, ਕਿੰਨੇ ਕੁ ਸਤਸੰਗ ਜੀ ਜਿਹੜੇ ਹੁਕਮਨਾਮਾ ਲੈ ਸਕਦੇ ਹਾਂ। ਤੁਸੀਂ ਤਾਂ ਸਾਰੀਆਂ ਇਹ ਗੱਲਾਂ ਜਿਹੜੀਆਂ ਸਾਨੂੰ ਆਪ ਕਰਨੀਆਂ ਚਾਹੀਦੀਆਂ ਸੀ, ਸਾਡੇ ਵਰਗਿਆਂ ਨੂੰ ਸਤਸੰਗ ਜੀ ਸੰਭਾਲ ਦਿੱਤੀਆਂ, ਅੱਜ ਆਪਾਂ ਖੜ੍ਹੇ ਕਿੱਥੇ ਹਾਂ? ਇਸ ਗੱਲ ਬਾਰੇ ਆਪਾਂ ਕਦੇ ਪੜਤਾਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਅਸੀਂ ਗੁਰੂ ਨਾਨਕ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਾਣੀ ਦੇ ਸਿੱਖ ਤਾਂ ਸਤਸੰਗ ਜੀ ਕਹਾਉਂਦੇ ਹਾਂ, ਪਰ ਕਦੇ ਆਪਾਂ ਹੁਕਮਨਾਮਾ ਲੈ ਕੇ ਵੀ ਦੇਖਿਆ ਕਿ ਮੇਰਾ ਗੁਰੂ ਮੇਰਾ ਜੀਵਨ ਸੁਵਾਰਨ ਦੇ ਲਈ ਮੈਨੂੰ ਕੀ ਬਚਨ ਮੇਰੀ ਝੋਲੀ ਵਿੱਚ ਪਾ ਰਿਹਾ? ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਕਦੇ ਹੁਕਮਨਾਮਾ ਵੀ ਸਤਸੰਗ ਜੀ ਲੈ ਕੇ ਦੇਖਿਆ? ਹਰੇਕ ਸਿੱਖ ਤਾਂ ਹੀ ਆਪਾਂ ਗੁਰੂ ਮੰਨ ਸਕਦੇ ਹਾਂ ਜੇ ਸਤਸੰਗ ਜੀ ਅਸੀਂ ਗੁਰੂ ਨੂੰ ਆਪ ਪ੍ਰਕਾਸ਼ ਕਰਨਾ ਸਾਨੂੰ ਆਉਂਦਾ ਹੋਵੇ, ਆਪ ਅਸੀਂ ਫੋਕਸਨ ਕਰ ਸਕਦੇ ਹੋਈਏ, ਆਪ ਅਸੀਂ ਹੁਕਮਨਾਮਾ ਲੈ ਸਕਦੇ ਹੋਈਏ, ਆਪ ਅਰਦਾਸ ਕਰ ਸਕਦੇ ਹੋਈਏ। ਹੁਣ ਜੇਕਰ ਸਤਸੰਗ ਜੀ, ਅਕਾਲ ਪੁਰਖ ਨੇ ਮੈਨੂੰ 4 ਟਕੇ ਦੇ ਦਿੱਤੇ ਨਾ, ਵੱਧ 4 ਪੈਸੇ ਮੈਨੂੰ ਵੱਧ ਦੇ ਦਿੱਤੇ ਨਾ, ਤਾਂ ਮੇਰੀ ਬਿਰਤੀ ਇੱਥੇ ਖੜ ਗਈ ਹੈ ਕਿ ਸੱਚੇ ਪਾਤਸ਼ਾਹ ਤੈਂ ਮੈਨੂੰ 4 ਟਕੇ ਵੱਧ ਦੇ ਦਿੱਤੇ, ਇਸ ਕਰਕੇ ਤੇਰੇ ਦਿੱਤੇ ਹੋਏ ਪੈਸਿਆਂ ਦੇ ਨਾਲ ਦੂਜਿਆਂ ਨੂੰ ਪੈਸੇ ਦੇ ਕੇ ਤਾਂ ਮੈਂ ਪਾਠ ਕਰਾ ਸਕਦਾ, ਦੂਜਿਆਂ ਨੂੰ ਪੈਸੇ ਦੇ ਕੇ ਤਾਂ ਪਾਠ ਕਰਾ ਸਕਦਾ, ਪਰ ਮੈਂ ਆਪ ਬਾਣੀ ਨਹੀਂ ਪੜ੍ਹਨੀ। ਗੁਰੂ ਪਿਆਰਿਓ, ਅੱਜ ਸਾਡਾ ਦੁਖਾਂਤ ਹੀ ਇਹ ਹੈ ਕਿ ਅਸੀਂ ਗੁਰੂ ਤੋਂ ਦੂਰ ਜਾ ਰਹੇ ਹਾਂ। ਜੇਕਰ ਗੁਰੂ ਦੇ ਨੇੜੇ ਹੁੰਦੇ ਤਾਂ ਸਾਡੇ ਪੰਜਾਬ ਦੀ ਹਾਲਤ ਇਹ ਨਾ ਹੁੰਦੀ। ਅੱਜ ਸਤਸੰਗ ਜੀ, ਇੱਕ ਸਰਵੇਖਣ ਮੁਤਾਬਕ ਪੰਜਾਬ ਦੇ ਵਿੱਚ 79% ਨੌਜਵਾਨ ਨੇ, 79%, ਉਹਨਾਂ ਦੇ ਵਿੱਚੋਂ 37% ਜਿਹੜੇ ਨੇ
ਉਹ ਡਾਇਰੈਕਟਲੀ ਤੌਰ 'ਤੇ ਸ਼ਰਾਬ ਪੀਂਦੇ ਨੇ। ਨੌਜਵਾਨਾਂ ਦੀ ਗੱਲ ਮੈਂ ਕਰ ਰਿਹਾ, ਜਿਹੜੇ ਨੌਜਵਾਨ ਨੇ ਜਿਨ੍ਹਾਂ ਦੇ ਸਿਰ ਦੇ ਉੱਤੇ ਦੇਸ਼ ਕੌਮ ਦਾ ਜਾਂ ਸਮਾਜ ਦਾ ਭਾਰ ਹੁੰਦਾ, ਜਿਨ੍ਹਾਂ ਨੇ ਕੁਛ ਸਮਾਜ ਦੇ ਲਈ ਕਰਨਾ ਹੁੰਦਾ, ਉਹਨਾਂ ਲੋਕਾਂ ਦੀ ਗੱਲ ਹੈ। 37% ਡਾਇਰੈਕਟਲੀ ਤੌਰ 'ਤੇ ਸ਼ਰਾਬ ਪੀਂਦੇ ਨੇ, 35% ਜਿਹੜੇ ਨੇ ਉਹ ਸਿਗਰਟਾਂ, ਬੀੜੀਆਂ, ਜਰਦਾ, ਤੰਬਾਕੂ, ਹੋਰ ਜਿਹੜੇ ਸਮੈਕ, ਹੈਰੋਇਨ, ਇਹੋ ਜਿਹੇ ਜਿਹੜੇ ਨਸ਼ੇ ਨੇ ਉਹ ਲੈ ਰਹੇ ਨੇ 35%। ਬਾਕੀ ਬਚੇ 7%। ਜਿਸ ਦੇਸ਼ ਕੌਮ ਦੇ 7% ਨੌਜਵਾਨ ਜਿਹੜੇ ਸਿਰਫ ਉਹੀ ਤੰਦਰੁਸਤ ਹੋਣ, ਤੁਸੀਂ ਗੁਰੂ ਪਿਆਰਿਓ ਸਿਆਣੇ ਸਮਝਦਾਰ ਪੜ੍ਹੇ ਲਿਖੇ ਬੈਠੇ ਹੋ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਉਹ ਕੌਮ ਕਿਹੜੇ ਪਾਸੇ ਵੱਲ ਜਾਵੇਗੀ, ਉਹ ਕਿਹੜੇ ਪਾਸੇ ਵੱਲ ਕੌਮ ਜਾਵੇਗੀ। ਗੁਰੂ ਗ੍ਰੰਥ ਸਾਹਿਬ ਜੀ ਦੀ ਸਤਸੰਗ ਜੀ ਬਾਣੀ ਬੜਭਾਗੇ ਨੇ ਉਹ ਵੀਰ ਜਿਹੜੇ ਗੁਰੂ ਦੀ ਬਾਣੀ ਦੀ ਸੇਵਾ ਕਰ ਰਹੇ ਨੇ, ਪਰ ਸਾਡਾ ਵੀ ਫਰਜ਼ ਬਣਦਾ ਹੈ ਅਸੀਂ ਉਹਨਾਂ ਦੇ ਨਾਲ। ਉਹ ਹੈ ਸਿੱਖ ਕੌਮ। ਜੇਕਰ ਦੁਨੀਆਂ ਦੇ ਵਿੱਚ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਵਰਗਾ ਗੁਰੂ ਹੈ, ਉਹ ਹੈ ਸਿੱਖ ਕੌਮ ਦੇ ਕੋਲ। ਪਰ ਇੰਨਾ ਕੁਛ ਹੋਣ ਦੇ ਬਾਵਜੂਦ ਅੱਜ ਸਿੱਖ ਕੌਮ ਸਤਸੰਗ ਜੀ ਕਿੱਥੇ ਖੜੀ ਹੈ ਉਹਦੇ ਬਾਰੇ ਤੁਹਾਨੂੰ ਵੀ ਪਤਾ ਅਤੇ ਸਾਨੂੰ ਵੀ ਪਤਾ, ਉਹਦੇ ਬਾਰੇ ਤੁਹਾਨੂੰ ਵੀ ਪਤਾ ਅਤੇ ਸਾਨੂੰ ਵੀ ਸਤਸੰਗ ਜੀ ਪਤਾ ਅੱਜ ਆਪਾਂ ਕਿੱਥੇ ਖੜੇ ਹਾਂ। ਗੁਰੂ ਪਿਆਰਿਓ, ਅਸੀਂ ਤਾਂ ਕਰਮ ਕਾਂਡਾਂ ਦੇ ਵਿੱਚ ਫਸੇ ਹੋਏ ਹਾਂ। ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਮੱਥਾ ਟੇਕੀ ਜਾਂਦੇ ਹਾਂ, ਜਾ ਕੇ ਦੇਹਧਾਰੀ ਪਖੰਡੀਆਂ ਦੇ ਡੇਰਿਆਂ ਉੱਤੇ ਵੀ ਮੱਥੇ ਟੇਕੀ ਜਾਂਦੇ ਹਾਂ। ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕੀ ਜਾਂਦੇ ਹਾਂ, ਖੇਤ ਦੇ ਵਿੱਚ 2 ਇੱਟਾਂ ਰੱਖ ਕੇ ਮੜੀ ਬਣਾਈ ਹੋਈ ਉਹਨਾਂ ਨੂੰ ਵੀ ਮੱਥੇ ਟੇਕੀ ਜਾਂਦੇ ਹਾਂ। ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਮੱਥਾ ਟੇਕੀ ਜਾਂਦੇ ਹਾਂ, ਜਾ ਕੇ ਸਤਸੰਗ ਜੀ ਸਤੀਆਂ ਤੇੜੇ ਜਠੇਰਿਆਂ ਦੇ ਜਿਹੜੇ ਗੋਤ ਨੇ ਉੱਥੇ ਵੀ ਜਾ ਕੇ ਮੱਥੇ ਟੇਕੀ। ਜਾਣੀ ਕਹਿਣ ਤੋਂ ਭਾਵ ਆਪਾਂ ਕਿਹੜੀ ਜਗ੍ਹਾ ਹੈ ਜਿੱਥੇ ਮੱਥਾ ਨਹੀਂ ਟੇਕਦੇ। ਗੁਰੂ ਗ੍ਰੰਥ ਸਾਹਿਬ ਜੀ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਮੱਥੇ ਟੇਕੀ ਜਾਂਦੇ ਹਾਂ, ਚੜਾਵੇ ਵੀ ਚੜਾਈ ਜਾਂਦੇ ਹਾਂ, ਰੁਮਾਲੇ ਵੀ ਚੜਾਈ ਜਾਂਦੇ ਹਾਂ, ਪਰ ਗੁਰੂ ਜਿਹੜੇ ਬਚਨ ਕਰ ਰਿਹਾ ਉਹਨਾਂ ਬਾਰੇ ਸਤਸੰਗ ਜੀ ਅਸੀਂ ਇਸ ਗੱਲ ਤੋਂ ਅਵੇਫਲੇ ਹਾਂ। ਹੁਣ 1-2 ਉਦਾਹਰਨਾਂ ਦੇ ਕੇ ਸਤਸੰਗ ਜੀ ਜਿਹੜਾ ਆਪ ਜੀ ਦੇ ਨਾਲ ਸਿੱਖ ਇਤਿਹਾਸ ਸਾਂਝਾ ਕਰਕੇ ਸਮੇਂ ਦੇ ਅੰਦਰ ਸਮਾਪਤੀ ਕਰਦੇ ਨੇ। ਜਿਹੜਾ ਮਨੁੱਖ ਝੂਠ ਬੋਲੇਗਾ ਨਾ, ਉਹਨੂੰ ਤਾੜਨਾ ਕੀਤੀ ਹੈ, ਮੁਰਦਾ ਖਾਣ ਦੇ ਬਰਾਬਰ ਹੈ ਜਿਹੜਾ ਮਨੁੱਖ ਝੂਠ ਬੋਲੇਗਾ। ਹੁਣ ਜੇ ਇਹ ਰੱਬੀ ਬਾਣੀ ਦੇ ਬਚਨ ਜਿਹੜੇ ਮੇਰਾ ਗੁਰੂ ਨੇ ਮੇਰੇ ਹਿਰਦੇ ਦੇ ਵਿੱਚ ਬੈਠੇ ਹੋਣਗੇ ਨਾ, ਕੂੜ ਬੋਲ ਮੁਰਦਾਰ ਖਾਏ ਮੇਰੇ ਹਿਰਦੇ ਵਿੱਚ ਬੈਠੇ ਹੋਣਗੇ ਇਹ ਰੱਬੀ ਬਾਣੀ ਦੇ ਬਚਨ ਜਿਹੜੇ ਗੁਰੂ ਰੂਪ ਨੇ ਮੇਰੇ ਲਈ, ਤਾਂ ਮੈਂ ਸਤਸੰਗ ਜੀ ਝੂਠ ਨਹੀਂ ਬੋਲਾਂਗਾ, ਮੈਂ ਝੂਠ ਨਹੀਂ ਬੋਲਾਂਗਾ। ਪਰ ਮੈਂ ਝੂਠ ਜ਼ਰੂਰ ਬੋਲਣਾ, ਮੈਂ ਝੂਠ ਜ਼ਰੂਰ ਬੋਲਣਾ, ਇਸ ਕਰਕੇ ਜਿਹੜੇ ਇਹ ਰੱਬੀ ਬਾਣੀ ਦੇ ਬਚਨ ਨੇ ਗੁਰੂ ਰੂਪ ਹੋ ਕੇ ਮੇਰੀ ਅਗਵਾਈ ਕਰਦੇ ਨੇ, ਮੈਂ ਆਪਣੇ ਹਿਰਦੇ ਦੇ ਵਿੱਚ ਇਹ ਬਫਣ ਨਹੀਂ ਦੇਣੇ। ਰੱਬੀ ਬਾਣੀ ਦੇ ਬਚਨ ਨੇ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਗੁਰੂ ਨਾਨਕ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਇਹ ਬਚਨ ਨੇ ਜਿਹੜੇ ਕਿ ਮਨੁੱਖ ਨੇ ਦੂਜੇ ਦਾ ਹੱਕ ਨਹੀਂ ਖਾਣਾ, ਦੂਜੇ ਦਾ ਹੱਕ ਨਹੀਂ ਖਾਣਾ, ਜਿਹੜੇ ਰੱਬੀ ਬਾਣੀ ਦੇ ਬਚਨ। ਗੁਰੂ ਨੇ 3 ਗੁਣ ਸਾਡੀ ਝੋਲੀ ਵਿੱਚ ਪਾਏ ਨੇ, ਉਹਨਾਂ ਦੇ ਵਿੱਚੋਂ ਸਤਸੰਗ ਜੀ ਪਹਿਲਾ ਹੈ, ਮਨੁੱਖ ਨੇ ਧਰਮ ਦੀ ਕਿਰਤ ਕਰਨੀ, ਨਾਮ ਜਪਣਾ ਜਿਹੜਾ ਹੈ ਉਹ ਬਾਅਦ ਦੇ ਵਿੱਚ ਦੂਜਾ ਅੰਗ ਹੈ, ਦੂਜਾ ਗੁਣ ਹੈ। ਪਹਿਲਾ ਗੁਣ ਹੈ ਮਨੁੱਖ ਨੇ ਧਰਮ ਦੀ ਕਿਰਤ ਕਰਨੀ, ਅਤੇ ਗੁਰੂ ਨੇ ਰੱਬੀ ਬਾਣੀ ਦੇ ਵਿੱਚ ਸਤਸੰਗ ਜੀ ਉਹ ਬਚਨ ਸਾਡੇ ਗੁਰੂ ਨੇ ਜਿਹੜੇ ਇਹ ਬਚਨ ਸਾਡੇ ਹਿਰਦੇ ਦੇ ਵਿੱਚ ਬੈਠੇ ਹੋਣਗੇ, ਹੱਕ ਪਰਾਇਆ ਨਾਨਕਾ ਤਾਂ ਮੈਂ ਸਤਸੰਗ ਜੀ ਦੂਜੇ ਦਾ ਹੱਕ ਨਹੀਂ ਖਾਵਾਂਗਾ। ਜੇਕਰ ਮੇਰੇ ਹਿਰਦੇ ਵਿੱਚ ਇਹ ਰੱਬ ਬਚਨ ਗੁਰੂ ਰੂਪ ਹੋ ਕੇ ਬੈਠੇ ਹੋਣਗੇ, ਮੈਂ ਸਤਸੰਗ ਜੀ ਰਿਸ਼ਵਤ ਨਹੀਂ ਲਵਾਂਗਾ। ਜੇਕਰ ਮੈਂ ਟੀਚਰ ਦੀ ਕੁਰਸੀ ਦੇ ਉੱਤੇ, ਅਧਿਆਪਕ ਦੀ ਕੁਰਸੀ ਦੇ ਉੱਤੇ ਬੈਠਾਂ, ਤਾਂ ਮੈਂ ਪੂਰੀ ਤਨਦੇਹੀ ਦੇ ਨਾਲ ਬੱਚਿਆਂ ਨੂੰ ਪੜ੍ਹਾਵਾਂਗਾ। ਮੇਰੇ ਪੜ੍ਹਾਏ ਹੋਏ ਬੱਚੇ ਦੂਜਿਆਂ ਦੇ ਕੋਲ ਜਾ ਕੇ ਟਿਊਸ਼ਨਾਂ ਨੇ ਰਖਾਣਗੇ, ਜੇਕਰ ਮੈਂ ਹੱਕ ਦੀ ਕਮਾਈ ਕਰ ਰਿਹਾ। ਜੇਕਰ ਮੈਂ ਹੱਕ ਦੀ ਕਮਾਈ ਕਰ ਰਿਹਾ ਤਾਂ ਹਕੂਮਤ ਦੇ ਵਿੱਚ ਸਭ ਤੋਂ ਵੱਡਾ ਅਹੁਦਾ ਮੈਨੂੰ ਮਿਲਿਆ ਹੋਇਆ, ਮੇਰਾ ਫਰਜ਼ ਬਣਦਾ ਕਿ ਜਿਹੜੀ ਪਰਜਾ ਮੇਰੇ ਰਾਜ ਦੇ ਵਿੱਚ ਵੱਸ ਰਹੀ ਹੈ ਉਹਨੂੰ ਕਿਸੇ ਤਰ੍ਹਾਂ ਦੀ ਦੁੱਖ ਤਕਲੀਫ ਨਾ ਹੋਵੇ। ਪਰ ਗੁਰੂ ਪਿਆਰਿਓ, ਮੈਂ ਹੁਣ ਜਿਹੜੇ ਇਹ ਬਚਨ ਨੇ ਇਸ ਕਰਕੇ ਆਪਣੇ ਹਿਰਦੇ ਦੇ ਵਿੱਚ ਨਹੀਂ ਬੈਠਣ ਦੇਣੇ ਕਿ ਮੈਂ ਤਾਂ ਹਰ ਵੇਲੇ ਰਿਸ਼ਵਤ ਦਾ ਪੈਸਾ ਲੈਣਾ, ਮੈਂ ਤਾਂ ਜੇਕਰ ਚਾਹ ਦਾ ਕੱਪ ਵੀ ਪੀਣਾ ਤਾਂ ਮੈਂ ਦੂਜੇ ਦੀ ਜੇਬ ਵੱਲ ਨੂੰ ਦੇਖਣਾ, ਮੈਂ ਤਾਂ ਆਪਣੀ ਜੇਬ ਦੇ ਵਿੱਚੋਂ 5 ਰੁਪਏ ਚਾਹ ਦੇ ਕੱਪ ਲਈ ਨਹੀਂ ਵਰਤ ਸਕਦਾ। ਇਸ ਕਰਕੇ ਮੈਂ ਇਹ ਰੱਬੀ ਬਾਣੀ ਦੇ ਬਚਨ ਆਪਣੇ ਹਿਰਦੇ ਦੇ ਵਿੱਚ ਨਹੀਂ ਬੈਠਣ ਦੇਣੇ।
ਹੁਣ ਰੱਬੀ ਬਾਣੀ ਦੇ ਬਚਨ ਨੇ ਤਕਰੀਬਨ ਤੁਹਾਨੂੰ ਸਾਰਿਆਂ ਨੂੰ ਪਤਾ, ਜਿੱਤ ਪੀਤੇ ਮਤ ਦੂਰ ਹੋਏ, ਬਰਲ ਭਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣਈ ਖਸਮੋ ਧੱਕੇ ਖਾਏ, ਜਿੱਤ ਪੀਤੇ ਖਸਮ ਵਿਸਰੈ ਦਰਗਹਿ ਮਿਲੇ ਸਜਾਏ। ਆਖਰ ਦੇ ਵਿੱਚ ਗੁਰੂ ਅਮਰਦਾਸ ਸਤਿਗੁਰੂ ਸੱਚੇ ਪਾਤਸ਼ਾਹ ਕਿੰਨੇ ਪਿਆਰ ਦੇ ਨਾਲ ਕਹਿ ਰਹੇ ਨੇ ਕਿ ਇਹ ਮਨੁੱਖ ਝੂਠਾ ਮਦ ਮੂਲ ਨਾ ਪੀਚਈ ਜੇ ਕਾ ਪਾਰ ਵਸਾਏ। ਪਰ ਹੁਣ ਜੇਕਰ ਮੇਰੇ ਹਿਰਦੇ ਦੇ ਵਿੱਚ ਗੁਰੂ ਰੂਪ ਇਹ ਬਚਨ ਬੈਠੇ ਹੋਣਗੇ, ਸਤਿਸੰਗ ਜੀ ਮੈਂ ਨਸ਼ੇ ਦੇ ਨੇੜੇ ਨਹੀਂ ਜਾਵਾਂਗਾ, ਪਰ ਮੈਂ ਸ਼ਰਾਬ ਦੀ ਬੋਤਲ ਜ਼ਰੂਰ ਖੋਲ੍ਹਣੀ ਹੈ, ਮੈਂ ਤਾਂ ਨਸ਼ਾ ਹਰ ਵੇਲੇ ਇਸਤੇਮਾਲ ਕਰਨਾ। ਇਸ ਕਰਕੇ ਇਹ ਰੱਬੀ ਬਾਣੀ ਦੇ ਬਚਨ ਨੇ ਜਿਹੜੇ ਸਤਿਸੰਗ ਜੀ ਮੈਂ ਆਪਣੇ ਹਿਰਦੇ ਵਿੱਚ ਨਹੀਂ ਬੈਠਣ ਦੇਣੇ। ਰੱਬੀ ਬਾਣੀ ਦੇ ਬਚਨ ਨੇ ਅੰਨ ਕਾਏ ਰਾਤੜਿਆ ਬਾਟ ਦੁਹੇਲੀ ਰਾਮ, ਪਾਪ ਕਮਾਵਦਿਆਂ ਤੇਰਾ ਕੋਏ ਨਾ ਬੇਲੀ ਰਾਮ। ਬਿਲਕੁਲ ਸਪਸ਼ਟ ਅਰਥ ਨੇ, ਇਹ ਪਾਪ ਕਰਨ ਵਾਲਿਆ ਜਿਹੜੇ ਪਾਪ ਕਰ ਕਰਕੇ ਤੂੰ ਕਮਾਈ ਲਿਆਉਣਾ, ਆਪਣੇ ਪਰਿਵਾਰ ਨੂੰ ਖਿਲਾ ਰਿਹਾ, ਇਹਦੇ ਵਿੱਚ ਕਿਸੇ ਨੇ ਤੇਰਾ ਬੇਲੀ ਨੇ ਬਣਨਾ, ਇਹ ਤੈਨੂੰ ਹੀ ਭੁਗਤਣਾ ਪੈਣਾ। ਇਹ ਰੱਬੀ ਬਾਣੀ ਦੇ ਬਚਨ ਗੁਰੂ ਰੂਪ ਜਿਹੜੇ ਨੇ ਮੇਰੇ ਹਿਰਦੇ ਵਿੱਚ ਬੈਠੇ ਹੋਣਗੇ ਤਾਂ ਮੈਂ ਪਾਪ ਨਹੀਂ ਕਰਾਂਗਾ, ਪਰ ਮੈਂ ਪਾਪ ਕਰਨੇ ਨੇ, ਮੈਂ ਠੱਗੀਆਂ ਕਰ ਕਰਕੇ ਦੂਜਿਆਂ ਦੇ ਘਰ ਲੁੱਟ ਲੁੱਟ ਕੇ ਸਤਿਸੰਗ ਜੀ ਆਪਣਾ ਪਰਿਵਾਰ ਪਾਲਣਾ, ਇਸ ਕਰਕੇ ਇਹ ਰੱਬੀ ਬਾਣੀ ਦੇ ਬਚਨ ਮੈਂ ਆਪਣੇ ਹਿਰਦੇ ਵਿੱਚ ਨਹੀਂ ਬੈਠਣ ਦੇਣੇ। ਰੱਬੀ ਬਾਣੀ ਦੇ ਬਚਨ ਵੀ ਨੇ ਪਾਪੀ ਕਰਮ ਕਮਾਵਦੇ, ਵੀ ਉਹਨਾਂ ਦੀ ਹਾਲਤ ਕੀ ਹੁੰਦੀ ਹੈ ਜਿਹੜੇ ਲੋਕ ਇੱਦਾਂ ਕਰਦੇ ਨੇ। ਰੱਬੀ ਬਾਣੀ ਦੇ ਬਚਨ ਨੇ ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ। ਹੁਣ ਗੁਰੂ ਪਿਆਰਿਓ ਇਹ ਰੱਬੀ ਬਾਣੀ ਦੇ ਬਚਨ ਅੱਜ ਤਾਂ ਨਾ ਜਿਹੜੇ ਦੂਜੇ ਲੋਕ ਨੇ ਵੱਡੇ ਵੱਡੇ ਡੇਰੇ ਬਣਾ ਕੇ ਬੈਠੇ ਨੇ, ਇੱਕ ਸਤਿਸੰਗ ਦੀ ਗੱਲ ਸਮਝ ਲੈਣੀ। ਕਈ ਇਹੋ ਜਿਹੇ ਮਹਾਂਪੁਰਸ਼ ਨੇ ਜਿਹੜੇ ਬਾਣੀ ਦੇ ਨਾਲ ਜੋੜ ਰਹੇ ਨੇ, ਇਹੋ ਜਿਹੇ ਮਹਾਂਪੁਰਸ਼ ਨੇ ਜਿਨ੍ਹਾਂ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ, ਜਿਹੜੇ ਬਾਣੀ ਦੇ ਨਾਲ ਆਪਣੀ ਉਮਤ ਨੂੰ ਸੰਗਤ ਨੂੰ ਬਾਣੀ ਦੇ ਨਾਲ ਜੋੜ ਰਹੇ ਨੇ, ਸਿਰਫ ਬਾਣੀ ਦੀ ਹੀ ਗੱਲ ਕਰਦੇ ਨੇ, ਆਪਣੇ ਨਾਲ ਨਹੀਂ ਜੋੜ ਰਹੇ। ਅਤੇ ਉਹਨਾਂ ਦੇ ਜਿਹੜੇ ਡੇਰੇ ਨੇ, ਮੈਨੂੰ ਸਤਿਸੰਗ ਜੀ ਨਿੱਜੀ ਤੌਰ 'ਤੇ ਪਤਾ ਕਿ ਜਿਹੜੇ ਉਹਨਾਂ ਨੇ ਡੇਰੇ ਵੀ ਬਣਾਏ ਹੋਏ ਨੇ ਨਾ, ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਲਵਾਏ ਹੋਏ ਨੇ। ਇਹੋ ਜਿਹੇ ਕਈ ਡੇਰੇ ਵੀ ਨੇ, ਆਪਾਂ ਕਈ ਵਾਰ ਇੱਕ ਪਾਸੇ ਸਾਰਿਆਂ ਨੂੰ ਰੱਖ ਲੈਂਦੇ ਹਾਂ। ਕਈ ਇਹੋ ਜਿਹੇ ਮਹਾਂਪੁਰਸ਼ ਨੇ ਜਿਨ੍ਹਾਂ ਨੇ ਉਹ ਡੇਰੇ ਦੀ ਜਿੰਨੀ ਵੀ ਜਾਇਦਾਦ ਹੈ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਦੇ ਉੱਤੇ ਲਵਾਈ ਹੋਈ ਹੈ, ਅਤੇ ਸਤਿਸੰਗ ਦੀ ਸੰਗਤ ਨੂੰ ਵੀ ਬਾਣੀ ਦੇ ਨਾਲ ਜੋੜ ਰਹੇ ਨੇ। ਪਰ ਇਹ ਤੋਂ ਉਲਟ ਕਈ ਇਹੋ ਜਿਹੇ ਨੇ ਜਿਨ੍ਹਾਂ ਨੇ ਸਤਿਸੰਗ ਜੀ ਬਹੁਤ ਵੱਡੀਆਂ ਵੱਡੀਆਂ ਜਾਇਦਾਦਾਂ ਬਣਾ ਲਈਆਂ, ਬਹੁਤ ਮਹਿੰਗੀਆਂ ਮਹਿੰਗੀਆਂ ਸਤਿਸੰਗ ਜੀ ਗੱਡੀਆਂ ਜਿਨ੍ਹਾਂ ਨੇ ਲੈ ਲਈਆਂ, ਅਤੇ ਇੱਥੋਂ ਤੱਕ ਉਹ ਬੜੇ ਬੜੇ ਡੇਰੇਦਾਰ ਇੱਥੋਂ ਤੱਕ ਆਕੀ ਹੋ ਗਏ ਜਿਨ੍ਹਾਂ ਨੇ ਗੁਰੂ ਪਿਆਰਿਓ ਪਿੰਡਾਂ ਦੇ ਪਿੰਡ ਜਿਹੜੇ ਸਨ ਉਹ ਖਤਮ ਕਰ ਦਿੱਤੇ। 6-6 ਹਜ਼ਾਰ ਏਕੜ ਜਿਹੜੀ ਜ਼ਮੀਨ ਹੈ ਉਹ ਵੀ ਸਤਿਸੰਗ ਜੀ ਆਪਣੇ ਨਾਂ ਲਵਾ ਕੇ ਉਹਨਾਂ ਦਾ ਘਰ ਨੇ ਭਰਿਆ, ਅਤੇ ਗੁਰਦੁਆਰੇ ਵੀ ਸਤਿਸੰਗ ਜੀ ਢਾਹ ਕੇ ਰੱਖ ਦਿੱਤੇ ਉਹਨਾਂ ਲੋਕਾਂ ਨੇ। ਜਿਹੜੇ ਇਹੋ ਜਿਹੇ ਲੋਕ ਨੇ ਨਾ ਡੇਰੇਵਾਰ, ਉਹਨਾਂ ਤੋਂ ਆਪਾਂ ਬਚਣਾ, ਉਹਨਾਂ ਤੋਂ ਆਪਾਂ ਬਚਣਾ ਜਿਹੜੇ ਗੁਰੂ ਦੇ ਲੜਦੇ ਨਾਲ ਲਾ ਰਹੇ ਨੇ, ਗੁਰਬਾਣੀ ਦੇ ਨਾਲ ਜੋੜ ਰਹੇ ਨੇ ਸਤਿਸੰਗ ਜੀ, ਉਹ ਲੋਕ ਵਡਭਾਗੇ ਨੇ। ਹੁਣ ਗੁਰੂ ਪਿਆਰਿਓ ਜਿਹੜਾ ਇਤਿਹਾਸ ਚੱਲ ਰਿਹਾ, ਇਹਨਾਂ ਦਿਨਾਂ ਦੇ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਪਣਾ ਜਿਹੜਾ ਸਰਬੰਸ ਸੀ ਸਰਬੰਸ ਦਾਨ ਕੀਤਾ। ਇਹਨਾਂ ਦਿਨਾਂ ਦੇ ਵਿੱਚ ਅਨੰਦਪੁਰ ਸਾਹਿਬ ਦੀ ਜਿਹੜੀ ਜਗ੍ਹਾ ਸੀ, ਸਤਿਸੰਗ ਜੀ ਕਲਗੀਧਰ ਪਾਤਸ਼ਾਹ ਜੀ ਦੇ ਪਿਤਾ ਗੁਰੂ ਤੇਗ ਬਹਾਦਰ ਸਤਿਗੁਰੂ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਨੇ 2200 ਰੁਪਏ ਦੇ ਵਿੱਚ ਉਹ ਜ਼ਮੀਨ ਖਰੀਦੀ 3 ਪਿੰਡਾਂ ਦੀ, ਅਤੇ ਚੱਕ ਨਾਨਕੀ ਪਿੰਡ ਵਸਾਇਆ। ਉਸ ਤੋਂ ਬਾਅਦ ਕਲਗੀਧਰ ਪਾਤਸ਼ਾਹ ਜੀ ਨੇ ਉਹਦਾ ਨਾਂ ਅਨੰਦਪੁਰ ਸਾਹਿਬ ਰੱਖਿਆ ਗਿਆ, ਅਤੇ ਆਪਣੇ ਪਿਤਾ ਦੀ ਜਰ ਖਰੀਦ ਜ਼ਮੀਨ ਨੂੰ ਸਤਿਸੰਗ ਜੀ ਕਲਗੀਧਰ ਪਾਤਸ਼ਾਹ ਜੀ ਨੇ ਇੱਕ ਸਮਾਂ ਇਹੋ ਜਿਹਾ ਆਇਆ ਕਿ ਸਦਾ ਲਈ ਛੱਡ ਦਿੱਤਾ ਆਪਣੇ ਪਰਿਵਾਰ ਦੇ ਨਾਲ। ਪਰਿਵਾਰ ਵਿਛੋੜੇ ਦੇ ਅਸਥਾਨ ਦੇ ਉੱਤੇ ਪਰਿਵਾਰ ਖੇਰੂੰ ਖੇਰੂੰ ਹੋ ਗਿਆ, ਅਤੇ ਕਲਗੀਧਰ ਪਾਤਸ਼ਾਹ ਜੀ, 2 ਵੱਡੇ ਸਾਹਿਬਜ਼ਾਦੇ ਅਤੇ 40 ਸਿੰਘ ਚਮਕੌਰ ਦੀ ਗੜੀ ਦੇ ਵਿੱਚ ਸਤਿਸੰਗ ਜੀ ਘਿਰੇ ਹੋਏ ਨੇ। 10 ਲੱਖ ਫੌਜ ਦਾ ਘੇਰਾ ਪਿਆ ਹੋਇਆ। ਗੁਰੂ ਪਿਆਰਿਓ ਦੁਨੀਆਂ ਦੇ ਵਿੱਚ ਜੰਗਾਂ ਬਹੁਤ ਹੋਈਆਂ ਨੇ, ਬਹੁਤ ਜੰਗਾਂ ਹੋਈਆਂ ਨੇ ਸੰਸਾਰ ਦੇ ਵਿੱਚ, ਪਰ ਦੁਨੀਆਂ ਦੀ ਜੇਕਰ ਕੋਈ ਅਣਮਿਣਵੀਂ ਜੰਗ ਦੇਖਣੀ ਹੋਵੇ ਉਹ ਹੈ ਸਤਿਸੰਗ ਜੀ ਚਮਕੌਰ ਦੀ ਗੜੀ ਦੀ ਜੰਗ। 40 ਸਿੰਘ
ਜਿਹੜੇ ਕਿ ਦੁੱਖ ਦੇ ਨਾਲ, ਭੁੱਖ ਦੇ ਨਾਲ, ਠੰਡ ਦੇ ਨਾਲ ਟੁੱਟੇ ਹੋਏ ਨੇ। ਦੋ ਵੱਡੇ ਸਾਹਿਬਜ਼ਾਦੇ ਕਲਗੀਧਰ ਪਾਤਸ਼ਾਹ ਜੀ ਚਮਕੌਰ ਦੀ ਕੱਚੀ ਗੜੀ ਦੇ ਵਿੱਚ ਕੈਦ ਕੀਤੇ ਹੋਏ ਨੇ। 10 ਲੱਖ ਦਾ ਘੇਰਾ ਪਿਆ ਹੋਇਆ ਅਤੇ ਕਲਗੀਧਰ ਪਾਤਸ਼ਾਹ ਜੀ ਦਾ ਜਿਗਰਾ, ਗੁਰੂ ਪਿਆਰਿਓ ਦੇਖੋ, ਜਦੋਂ 8 ਪੋਹ ਦਾ ਦਿਨ ਚੜ੍ਹਿਆ, ਕਲਗੀਧਰ ਪਾਤਸ਼ਾਹ ਜੀ ਨੇ ਐਲਾਨ ਕੀਤਾ ਕਿ ਜੰਗ ਲੜੀ ਜਾਵੇਗੀ, ਜੰਗ ਲੜੀ ਜਾਵੇਗੀ। ਗੁਰੂ ਪਿਆਰਿਓ, ਕਲਗੀਧਰ ਪਾਤਸ਼ਾਹ ਜੀ ਨੇ ਇੱਕ ਜੰਗੀ ਤਰਕੀਬ ਦੇ ਮੁਤਾਬਕ 5-5 7-7 ਸਿੰਘਾਂ ਨੂੰ ਤਿਆਰ ਕਰਕੇ ਜੰਗ ਦੇ ਵਿੱਚ ਭੇਜਣਾ ਸ਼ੁਰੂ ਕੀਤਾ ਅਤੇ ਉਹ ਸਿੰਘ ਜਾ ਕੇ ਆਪਣੇ ਨਾਲੋਂ ਬਹੁਤ ਜ਼ਿਆਦਾ ਗਿਣਤੀ ਨੂੰ ਮਾਰ ਕੇ ਬਾਰੋ ਬਾਰੀ ਸ਼ਹੀਦ ਹੁੰਦੇ ਗਏ। ਫਿਰ ਕਲਗੀਧਰ ਪਾਤਸ਼ਾਹ ਜੀ ਦਾ ਵੱਡਾ ਸਾਹਿਬਜ਼ਾਦਾ ਅਜੀਤ ਸਿੰਘ ਪਿਤਾ ਗੁਰੂ ਜੀ ਦੇ ਕੋਲ ਆਇਆ, ਆ ਕੇ ਕਹਿਣ ਲੱਗਾ, ਸੱਚੇ ਪਾਤਸ਼ਾਹ ਆਪ ਕਿਰਪਾ ਕਰੋ, ਮੈਨੂੰ ਵੀ ਉਸ ਜੰਗ ਦੇ ਵਿੱਚ ਭੇਜੋ। ਗੁਰੂ ਪਿਆਰਿਓ, ਦੁਨੀਆ ਦਾ ਇਤਿਹਾਸ ਗਵਾਹ ਹੈ, ਇਹੋ ਜਿਹੀ ਤਵਾਰੀਖ ਦੁਨੀਆ ਦੇ ਵਿੱਚ ਨਹੀਂ। ਤੁਸੀਂ ਸ਼ਾਇਦ, ਤੁਹਾਡੇ ਵਿੱਚੋਂ ਬਿਰਲਿਆਂ ਨੇ, ਜਿਹੜਾ ਕੋਈ ਇਤਿਹਾਸ ਦਾ ਵਿਦਿਆਰਥੀ ਹੋਵੇ, ਤੁਸੀਂ ਸ਼ਾਇਦ ਹਿੰਦੁਸਤਾਨ ਦਾ ਇਤਿਹਾਸ ਪੜ੍ਹਿਆ ਹੋਵੇ। ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚੋਂ ਗੁਰੂ ਪਿਆਰਿਓ ਸਿੱਖ ਕੌਮ ਦਾ ਇਤਿਹਾਸ ਪਾਸੇ ਕੱਢਦੇ ਹੋ, ਪਿੱਛੇ ਸੁਆਹ ਵੀ ਨਹੀਂ ਬਚਦੀ। ਹਿੰਦੁਸਤਾਨ ਦੇ ਕੌਮ, ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚੋਂ ਤੁਸੀਂ ਸਿੱਖ ਕੌਮ ਦਾ ਜਿਹੜਾ ਇਤਿਹਾਸ ਹੈ ਉਹਨੂੰ ਪਾਸੇ ਕੱਢਦੇ ਹੋ, ਪਿੱਛੇ ਸੁਆਹ ਵੀ ਨਹੀਂ ਬਚਦੀ, ਕੁਛ ਵੀ ਨਹੀਂ ਬਚਦਾ ਜਿਹੜਾ ਸਤਿਸੰਗ ਜੀ ਉਹਨਾਂ ਨੇ ਕੀਤਾ ਹੋਵੇ। ਜੇਕਰ ਇਤਿਹਾਸ ਬਣਾਇਆ ਉਹ ਸਤਿਸੰਗ ਜੀ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਨ ਵਾਲਿਆਂ ਨੇ। ਕਲਗੀਧਰ ਪਾਤਸ਼ਾਹ ਜੀ ਦੇ ਕੋਲ ਵੱਡਾ ਸਾਹਿਬਜ਼ਾਦਾ ਅਜੀਤ ਸਿੰਘ ਆ ਕੇ ਕਹਿਣ ਲੱਗਾ, ਸੱਚੇ ਪਾਤਸ਼ਾਹ ਮੈਨੂੰ ਜੰਗ ਨੂੰ ਤੋਰੋ। ਪਿਤਾ ਗੁਰੂ ਜੀ ਨੇ ਆਪਣੇ ਹੱਥੀਂ ਸਤਿਸੰਗ ਜੀ ਸ਼ਸਤਰ ਸਜਾਏ, ਵਸਤਰ ਸਜਾਏ, ਦਸਤਾਰ ਸਜਾਈ, ਕਲਗੀ ਸਜਾਈ, ਘੋੜੇ 'ਤੇ ਚੜ੍ਹਾਇਆ। ਪਿਤਾ ਗੁਰੂ ਜੀ ਆਪਣੇ ਵੱਡੇ ਸਾਹਿਬਜ਼ਾਦੇ ਨੂੰ ਉਸ ਜੰਗ ਦੇ ਵਿੱਚ ਭੇਜਣ ਲੱਗੇ ਨੇ ਜਿਸ ਜੰਗ ਦੇ ਵਿੱਚੋਂ ਪਿਤਾ ਗੁਰੂ ਜੀ ਨੂੰ ਪਤਾ ਕਿ ਸਾਹਿਬਜ਼ਾਦਾ ਜਿਉਂਦਾ ਵਾਪਸ ਨਹੀਂ ਆ ਸਕਦਾ। ਕਲਗੀਧਰ ਪਾਤਸ਼ਾਹ ਜੀ ਨੇ ਘੋੜੇ 'ਤੇ ਚੜ੍ਹਾ ਕੇ 8 ਸਿੰਘਾਂ ਦੀ ਡਿਊਟੀ ਲਾਈ, 8 ਸਿੰਘਾਂ ਦੀ ਡਿਊਟੀ ਲਾਈ ਅਤੇ ਸਤਿਸੰਗ ਜੀ ਜਦੋਂ ਘੋੜੇ 'ਤੇ ਚੜ੍ਹਾ ਕੇ ਭੇਜਣ ਲੱਗੇ ਨੇ, ਅੱਲਾ ਯਾਰ ਖਾਂ ਜੋਗੀ ਦੀ ਜ਼ਬਾਨੀ ਕਲਗੀਧਰ ਪਾਤਸ਼ਾਹ ਜੀ ਕੁਛ ਬਚਨ ਕਹਿ ਰਹੇ ਨੇ। ਮਾਸੂਮ ਹੋ, ਮਜ਼ਲੂਮ ਹੋ, ਦੁਨੀਆ ਸੇ ਭਲੇ ਹੋ, ਲਖਤੇ ਦਿਲੇ ਗੋਬਿੰਦ ਹੋ, ਨਾਜੋਂ ਸੇ ਭਲੇ ਹੋ, ਘਰ ਬਾਰ ਲੁਟਾ, ਬਾਪ ਕਟਾ, ਅਬ ਤੁਮ ਵੀ ਚੱਲੇ ਹੋ, ਕਰ ਚਾਰ ਥੇ ਅੱਜ ਦੋ ਹੈ, ਸਹਿਰ ਜੇ ਵੀ ਨਾ ਹੋਗੇ, ਹਮ ਸ਼ੁਕਰ ਕਰੇਂਗੇ ਤੇਰਾ ਜਬ ਜੇ ਵੀ ਨਾ ਹੋਗੇ। ਕਲਗੀਧਰ ਪਾਤਸ਼ਾਹ ਜੀ ਅਤੇ ਵੱਡੇ ਸਾਹਿਬਜ਼ਾਦੇ ਨੂੰ ਸਤਿਸੰਗ ਜੀ ਚਮਕੌਰ ਦੀ ਗੜੀ ਦਾ ਦਰਵਾਜ਼ਾ ਖੁੱਲ੍ਹਿਆ। ਸਾਹਿਬਜ਼ਾਦਾ ਅਜੀਤ ਸਿੰਘ ਆਪਣੇ 8 ਸਾਥੀਆਂ ਦੇ ਨਾਲ ਫੌਜ ਦੇ ਉੱਤੇ ਟੁੱਟ ਪਿਆ। ਕਲਗੀਧਰ ਪਾਤਸ਼ਾਹ ਜੀ ਚਮਕੌਰ ਦੀ ਗੜੀ ਦੇ ਉੱਤੇ ਸਤਿਸੰਗ ਜੀ ਦੇਖ ਰਹੇ ਨੇ ਸਾਹਿਬਜ਼ਾਦਿਆਂ ਨੂੰ, ਸਾਹਿਬਜ਼ਾਦੇ ਨੂੰ ਅਤੇ ਸਾਥੀਆਂ ਨੂੰ ਲੜਦਿਆਂ ਹੋਇਆਂ ਦੇਖ ਰਹੇ ਨੇ। ਜਦੋਂ ਪਿਤਾ ਗੁਰੂ ਜੀ ਦੀਆਂ ਅੱਖਾਂ ਦੇ ਸਾਹਮਣੇ ਸਾਹਿਬਜ਼ਾਦਾ ਜੰਗ ਲੜਦਾ ਲੜਦਾ ਸ਼ਹੀਦ ਹੋ ਗਿਆ, ਕਲਗੀਧਰ ਪਾਤਸ਼ਾਹ ਜੀ ਨੇ ਆਪਣੀ ਅੱਖ ਨਮਨੇ ਕੀਤੀ, ਸਤਿਸੰਗ ਜੀ ਅਕਾਲ ਪੁਰਖ ਜੀ ਦਾ ਸ਼ੁਕਰਾਨਾ ਕੀਤਾ, ਇਹ ਸੱਚੇ ਪਾਤਸ਼ਾਹ ਇਹ ਤੁਹਾਡੀ ਅਮਾਨਤ ਸੀ, ਤੁਹਾਡੇ ਕੋਲ ਪਹੁੰਚ ਚੁੱਕੀ ਹੈ। ਇਸੇ ਤਰ੍ਹਾਂ ਦੂਜਾ ਸਾਹਿਬਜ਼ਾਦਾ ਜੁਝਾਰ ਸਿੰਘ, ਉਹ ਵੀ ਪਿਤਾ ਗੁਰੂ ਜੀ ਨੇ ਆਪਣੇ ਹੱਥੀਂ ਤਿਆਰ ਕਰਕੇ ਜੰਗ ਦੇ ਵਿੱਚ ਭੇਜਿਆ, ਉਹ ਵੀ ਪਿਤਾ ਗੁਰੂ ਜੀ ਦੀਆਂ ਅੱਖਾਂ ਦੇ ਸਾਹਮਣੇ ਸ਼ਹੀਦ ਹੋ ਗਿਆ। ਗੁਰੂ ਪਿਆਰਿਓ, ਇੱਕ ਕੱਲ੍ਹ ਦਾ ਇਤਿਹਾਸ ਹੈ 16 ਦਸੰਬਰ 1971 ਦਾ। ਜਿਹੜੇ ਫੌਜੀ ਵੀਰ ਬੈਠੇ ਹੋਣਗੇ ਤੁਹਾਨੂੰ ਸ਼ਾਇਦ ਪਤਾ ਹੋਵੇਗਾ ਇਸ ਇਤਿਹਾਸ ਦਾ। ਪਾਕਿਸਤਾਨ ਦੇ ਨਾਲ ਜਦੋਂ ਜੰਗ ਹੋਈ, ਬੰਗਲਾਦੇਸ਼ ਦੀ, ਜਦੋਂ ਉਹਨੂੰ ਇਕੱਲਾ ਕੀਤਾ ਗਿਆ, 16 ਦਸੰਬਰ ਇਹਨਾਂ ਦਿਨਾਂ ਦੇ ਵਿੱਚ ਹੀ ਉਹ ਜੰਗ ਹੋਈ। 16 ਦਸੰਬਰ 1971 ਦਾ ਉਹ ਦਿਨ ਸੀ ਜਿਸ ਦਿਨ ਜਿਹੜਾ ਇੰਡੀਆ ਦਾ ਸਤਿਸੰਗ ਜੀ ਜਨਰਲ ਸੀ ਉਹ ਸੀ ਜਗਜੀਤ ਸਿੰਘ ਅਰੋੜਾ, ਅਤੇ ਪਾਕਿਸਤਾਨ ਦਾ ਜਿਹੜਾ ਜਨਰਲ ਸੀ ਉਹਦਾ ਨਾਂ ਸੀ AK ਨਿਆਜੀ। 16 ਦਸੰਬਰ 1971 ਨੂੰ AK ਨਿਆਜੀ ਨੇ 93,000 ਫੌਜ ਦੇ ਹੁੰਦਿਆਂ ਸੁੰਦਿਆਂ ਆਪਣੇ ਪਿਸਤੌਲ ਦੀਆਂ ਗੋਲੀਆਂ ਕੱਢ ਕੇ, ਅਤੇ ਸਤਿਸੰਗ ਜੀ ਆਪਣਾ ਪਿਸਤੌਲ ਜਨਰਲ ਜਗਜੀਤ ਸਿੰਘ ਅਰੋੜਾ ਦੇ ਪੈਰਾਂ ਦੇ ਵਿੱਚ ਰੱਖ ਦਿੱਤਾ, ਸਰੈਂਡਰ ਕਰ ਦਿੱਤਾ, ਆਤਮ ਸਮਰਪਣ ਕਰ ਦਿੱਤਾ 93,000 ਫੌਜ ਦੇ ਹੁੰਦਿਆਂ ਸੁੰਦਿਆਂ।
ਤੇ ਇੱਥੇ ਸਤਸੰਗੀ ਹਾਲਾਂਕਿ ਇੱਕ ਦੇਸ਼ ਪਾਕਿਸਤਾਨ ਉਹਦੇ ਸਿਰ ਦੇ ਉੱਤੇ ਡਾਇਰੈਕਟਲੀ ਤੌਰ 'ਤੇ ਖੜ੍ਹਾ, ਪਾਕਿਸਤਾਨ ਡਾਇਰੈਕਟਲੀ ਤੌਰ 'ਤੇ ਖੜ੍ਹਾ, ਅਤੇ ਇਨਡਾਇਰੈਕਟਲੀ ਤੌਰ 'ਤੇ ਹੋਰ ਵੀ ਕਈ ਦੇਸ਼ ਨੇ ਜਿਹੜੇ ਉਸ ਵੇਲੇ ਉਹਨਾਂ ਦੀ ਮਦਦ ਕਰ ਰਹੇ ਨੇ, ਪਰ ਫਿਰ ਵੀ ਇੰਨਾ ਕੁਛ ਹੁੰਦਿਆਂ ਹੋਇਆਂ 93,000 ਫੌਜ ਦੇ ਹਥਿਆਰਾਂ ਦੇ ਨਾਲ ਸੰਦਬੰਧ ਹੁੰਦਿਆਂ ਹੋਇਆਂ ਸਤਸੰਗ ਜੀ ਆਤਮ ਸਮਰਪਣ ਕਰ ਦਿੱਤਾ ਏ ਕੇਨਿਆ ਜੀ ਨੇ। ਅਤੇ ਇੱਧਰ ਕਲਗੀਧਰ ਪਾਤਸ਼ਾਹ ਜੀ ਦਾ ਜ਼ਿਕਰ ਦੇਖੋ, 40 ਸਿੰਘ, 2 ਵੱਡੇ ਸਾਹਿਬਜ਼ਾਦੇ ਅਤੇ 10 ਲੱਖ ਤਾਜ਼ਾ ਦਮ ਦਾ ਘੇਰਾ ਪਿਆ ਹੋਇਆ, ਫਿਰ ਵੀ ਜੰਗ ਲੜੀ ਜਾ ਰਹੀ ਹੈ। ਜੰਗ ਨਹੀਂ ਇਕੱਲੀ ਲੜੀ ਜਾ ਰਹੀ, ਆਪਣੇ 2 ਪੁੱਤਰ ਆਪਣੀਆਂ ਅੱਖਾਂ ਦੇ ਸਾਹਮਣੇ ਉਸ ਜੰਗ ਦੇ ਵਿੱਚ ਸ਼ਹੀਦ ਵੀ ਕਰਵਾ ਚੁੱਕੇ ਨੇ। ਗੁਰੂ ਪਿਆਰੇ, ਉੱਥੋਂ ਗੁਰੂ ਸਾਹਿਬ ਜੀ ਚਮਕੌਰ ਦੀ ਗੜੀ ਦੇ ਵਿੱਚੋਂ ਨਿਕਲੇ ਨੇ, ਮਾਛੀਵਾੜ ਦੇ ਜੰਗਲਾਂ ਦੇ ਵਿੱਚ ਪਹੁੰਚੇ ਨੇ। ਦੋਨੋਂ ਛੋਟੇ ਸਾਹਿਬਜ਼ਾਦੇ ਜੋ ਕਿ ਸੂਬੇਦਾਰ ਵਜ਼ੀਰ ਖਾਂ ਨੇ ਸਰਹਿੰਦ ਦੇ ਵਿੱਚ ਸਤਸੰਗ ਜੀ ਪਹਿਲਾਂ ਨੀਹਾਂ ਦੇ ਵਿੱਚ ਚਿਣਿਆ ਗਿਆ, ਉਸ ਤੋਂ ਬਾਅਦ ਉਹਨਾਂ ਦੋਨਾਂ ਸਾਹਿਬਜ਼ਾਦਿਆਂ ਨੂੰ ਸ਼ਾਸ਼ਲ ਬੇਗ ਅਤੇ ਬਾਸ਼ਲ ਬੇਗ ਦੋਨਾਂ ਨੇ ਸਤਸੰਗ ਜੀ ਸ਼ਹੀਦ ਕਰ ਦਿੱਤਾ, ਛੁਰੀਆਂ ਦੇ ਨਾਲ ਜਿਬਾ ਕਰਕੇ ਸ਼ਹੀਦ ਕਰ ਦਿੱਤੇ ਗਏ। ਮਾਤਾ ਗੁੱਜਰ ਕੌਰ ਜੀ ਵੀ ਸ਼ਹੀਦ ਹੋ ਗਏ। ਅਤੇ ਜਦੋਂ ਕਲਗੀਧਰ ਪਾਤਸ਼ਾਹ ਜੀ ਦੀਨਾ ਕਾਂਗੜ ਦੇ ਵਿੱਚ ਸਨ, ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਪਤਾ ਲੱਗਾ, ਫਿਰ ਵੀ ਕਲਗੀਧਰ ਪਾਤਸ਼ਾਹ ਜੀ ਨੇ ਅਕਾਲ ਪੁਰਖ ਜੀ ਦਾ ਸ਼ੁਕਰਾਨਾ ਕੀਤਾ, ਸੱਚੇ ਪਾਤਸ਼ਾਹ ਤੁਹਾਡੀ ਅਮਾਨਤ ਸੀ, ਤੁਹਾਡੇ ਕੋਲ ਪਹੁੰਚ ਚੁੱਕੀ ਹੈ। ਜਦੋਂ ਫਿਰ ਅੱਗੇ ਜਾ ਕੇ ਦਮਦਮਾ ਸਾਹਿਬ ਦੇ ਵਿੱਚ ਗਏ ਕਲਗੀਧਰ ਪਾਤਸ਼ਾਹ ਜੀ, ਮਾਤਾ ਸੁੰਦਰ ਕੌਰ ਅਤੇ ਮਾਤਾ ਸਾਹਿਬ ਕੌਰ ਜੋ ਕਿ ਪਰਿਵਾਰ ਵਿਛੋੜੇ ਦੇ ਅਸਥਾਨ ਤੋਂ ਭਾਈ ਮਨੀ ਸਿੰਘ ਦੇ ਨਾਲ ਦਿੱਲੀ ਚਲੇ ਗਏ ਸਨ, ਅਤੇ ਉਹ ਮਾਤਾ ਜੀਆਂ ਉੱਥੇ ਸਤਸੰਗ ਜੀ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਪਹੁੰਚੀਆਂ। ਇਸੇ ਤਰ੍ਹਾਂ ਦੀਵਾਨ ਸਜਿਆ ਹੋਇਆ, ਕਲਗੀਧਰ ਪਾਤਸ਼ਾਹ ਜੀ ਤਖ਼ਤ 'ਤੇ ਅਡੋਲ ਬੈਠੇ ਨੇ। ਮਾਤਾ ਜੀਆਂ ਨੂੰ ਸਤਸੰਗ ਜੀ ਹਾਲਾਂਕਿ ਇਸ ਗੱਲ ਦਾ ਪਤਾ ਹੈ ਕਿ ਚਾਰੇ ਸਾਹਿਬਜ਼ਾਦੇ ਸ਼ਹੀਦ ਹੋ ਚੁੱਕੇ ਨੇ, ਮਾਤਾ ਜੀ ਸ਼ਹੀਦ ਹੋ ਚੁੱਕੇ ਨੇ, ਜਾਨ ਤੋਂ ਪਿਆਰੇ ਸਿੰਘ ਸ਼ਹੀਦ ਹੋ ਚੁੱਕੇ ਨੇ, ਮਾਤਾ ਜੀਆਂ ਨੂੰ ਪਤਾ ਹੈ। ਫਿਰ ਵੀ ਸਤਸੰਗ ਜੀ ਮਾਤਾ ਜੀਆਂ ਆ ਕੇ ਬੈਠੀ ਹੋਈ ਸੰਗਤ ਦੇ ਚਿਹਰਿਆਂ ਦੇ ਵਿੱਚੋਂ ਆਪਣੇ ਸਾਹਿਬਜ਼ਾਦਿਆਂ ਦੇ ਚਿਹਰੇ ਭਾਲ ਰਹੀਆਂ ਨੇ। ਕਲਗੀਧਰ ਪਾਤਸ਼ਾਹ ਜੀ ਨੂੰ ਇੱਕ ਸਵਾਲ ਕੀਤਾ, ਕਹਿਣ ਲੱਗੇ ਸੱਚੇ ਪਾਤਸ਼ਾਹ ਸਾਡੇ ਸਾਹਿਬਜ਼ਾਦੇ ਕਿੱਥੇ ਨੇ? ਕਲਗੀਧਰ ਪਾਤਸ਼ਾਹ ਜੀ ਨੇ ਇੰਨਾ ਹੀ ਜਵਾਬ ਦਿੱਤਾ, ਕਹਿਣ ਲੱਗੇ ਵਾਰ ਦਿੱਤੇ, ਬਸ ਇਹ ਗੱਲ ਆਖੀ ਕਿ ਵਾਰ ਦਿੱਤੇ। ਮਾਤਾ ਜੀਆਂ ਨੇ ਫਿਰ ਦੂਜਾ ਸਵਾਲ ਕੀਤਾ ਕਿ ਦੁਨੀਆ ਤਾਂ ਆਪਣੇ ਪੁੱਤਰਾਂ ਦੇ ਉੱਤੋਂ, ਧੀਆਂ ਦੇ ਉੱਤੋਂ ਆਪਾਂ ਸਾਰਾ ਕੁਛ ਵਾਰ ਦਿੰਦੀ ਹੈ, ਆਪਾਂ ਸਾਰੇ ਗ੍ਰਿਸਤੀ ਹਾਂ, ਧੀਆਂ ਪੁੱਤਰਾਂ ਦੀ ਖਾਤਰ ਤਾਂ ਮਾਪੇ ਆਪਣਾ ਆਪ ਲੁਟਾ ਦਿੰਦੇ ਨੇ, ਤੁਹਾਡੀ ਐਡੀ ਕਿਹੜੀ ਪਿਆਰੀ ਚੀਜ਼ ਸੀ ਜਿਸ 'ਤੇ ਤੁਸੀਂ ਆਪਣੇ ਸਾਹਿਬਜ਼ਾਦੇ ਵੀ ਵਾਰ ਦਿੱਤੇ, ਇੱਕ ਨਿਸ਼ਾਨੀ ਵੀ ਨਾ ਰੱਖੀ? ਗੁਰੂ ਪਿਆਰਿਓ, ਸਾਡੇ ਵੱਲ ਉਂਗਲ ਕਰਕੇ ਉਸ ਵੇਲੇ ਕਲਗੀਧਰ ਪਾਤਸ਼ਾਹ ਜੀ ਨੇ ਇਹ ਬਚਨ ਆਖੇ ਸਨ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁੱਤ ਚਾਰ, ਚਾਰ ਮੂਹੇ ਤੋਂ ਕਿਆ ਹੂਆ ਜੀਵਤ ਕਈ ਹਜ਼ਾਰ, ਸਾਨੂੰ ਆਪਣੇ ਪੁੱਤਰ ਬਣਾਇਆ ਸੀ ਆਪਣੇ ਸਾਹਿਬਜ਼ਾਦੇ ਪਾਰ ਕੇ। ਫਿਰ ਮਾਤਾ ਜੀਆਂ ਨੇ ਤੀਜਾ ਸਵਾਲ ਫਿਰ ਕਰ ਦਿੱਤਾ, ਕਹਿਣ ਲੱਗੇ ਕਿਤੇ ਮਾਂ ਦੀ ਮਮਤਾ ਤੜਪੇ, ਆਪਣੇ ਪੁੱਤਰਾਂ ਦੇ ਦਰਸ਼ਨ ਕਰਨੇ ਨੇ, ਫਿਰ ਮਾਤਾ ਕੀ ਕਰੇ? ਅਤੇ ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ ਕਿ ਜੇਕਰ ਮਾਂ ਦੀ ਮਮਤਾ ਤੜਪੇ, ਜਦੋਂ ਗੁਰੂ ਘਰ ਦੇ ਵਿੱਚ ਕੋਈ ਨੌਜਵਾਨ ਸਿੰਘ ਅੰਮ੍ਰਿਤਧਾਰੀ ਤਿਆਰ ਬਰ ਤਿਆਰ ਗੁਰੂ ਦੇ ਦਰਸ਼ਨਾਂ ਨੂੰ ਆਇਆ ਕਰੇਗਾ, ਤਾਂ ਤੁਸੀਂ ਸਮਝ ਲੈਣਾ ਕਿ ਮੇਰਾ ਅਜੀਤ ਸਿੰਘ, ਮੇਰਾ ਜੁਝਾਰ ਸਿੰਘ ਆ ਗਿਆ। ਤੁਸੀਂ ਸਮਝ ਲੈਣਾ ਕਿ ਮੇਰੇ ਵੱਡੇ ਸਾਹਿਬਜ਼ਾਦੇ ਆ ਗਏ, ਅਜੀਤ ਸਿੰਘ ਆ ਗਿਆ, ਜੁਝਾਰ ਸਿੰਘ ਆ ਗਿਆ। ਜੇਕਰ ਕੋਈ ਛੋਟਾ ਬੱਚਾ ਮਾਂ ਆਪਣੇ ਬੱਚੇ ਨੂੰ ਉਂਗਲੀ ਦੇ ਨਾਲ ਲਾ ਕੇ ਸਿਰ ਦੇ ਉੱਤੇ ਜੂੜਾ ਕੀਤਾ ਹੋਇਆ ਹੋਵੇਗਾ, ਜਦੋਂ ਗੁਰੂ ਘਰ ਦੇ ਵਿੱਚ ਉਹ ਬੱਚੇ ਨੂੰ ਲੈ ਕੇ ਆਇਆ ਕਰੇਗੀ, ਤੁਸੀਂ ਸਮਝ ਲੈਣਾ ਕਿ ਮੇਰਾ ਜ਼ੋਰਾਵਰ ਸਿੰਘ ਅਤੇ ਮੇਰਾ ਫਤਿਹ ਸਿੰਘ ਆ ਗਿਆ। ਇਹ ਸਿੱਖਾ ਗੁਰੂ ਤੋਂ ਟੁੱਟਿਆ ਹੋਇਆ। ਅੱਜ ਤੂੰ ਦੱਸ ਕੇ ਤੇਰੇ ਵੱਲ ਦੇਖ ਕੇ ਕਲਗੀਧਰ ਪਾਤਸ਼ਾਹ ਜੀ ਕਹਿੰਦੇ ਹੋਣਗੇ ਕਿ ਮੇਰਾ ਅਜੀਤ ਸਿੰਘ ਆ ਗਿਆ, ਮੇਰਾ ਜੁਝਾਰ ਸਿੰਘ ਆ ਗਿਆ। ਮੇਰੀ ਉਹ ਮਾਤਾਓ, ਅੱਜ ਤੁਸੀਂ ਬੱਚਿਆਂ ਦੇ ਛੋਟਿਆਂ ਛੋਟਿਆਂ ਦੇ ਕੇਸ ਆਪਣੀ ਛੋਟੀ ਜਿਹੀ ਸਤਸੰਗੀ ਛੋਟਾ ਜਿਹਾ ਫਾਇਦਾ ਕਰਨ ਦੇ ਲਈ ਆਪਣੇ ਬੱਚਿਆਂ ਦੇ ਕੇਸ ਕਟਵਾ ਰਹੀਆਂ ਨੇ। ਕੀ ਅੱਜ ਕਲਗੀਧਰ ਪਾਤਸ਼ਾਹ ਜੀ ਤੁਹਾਡੇ ਬੱਚਿਆਂ ਵੱਲ ਦੇਖ ਕੇ ਕਹਿੰਦੇ ਹੋਣਗੇ ਕਿ ਆਹ ਮੇਰਾ ਜ਼ੋਰਾਵਰ ਸਿੰਘ ਆ ਗਿਆ, ਆਹ ਮੇਰਾ ਫਤਿਹ ਸਿੰਘ ਆ ਗਿਆ?
ਜੇਕਰ ਅੱਜ ਸਿੱਖੀ ਦੇ ਵਿੱਚ ਕਮਜ਼ੋਰੀਆਂ ਕੁਰੀਤੀਆਂ ਲਿਆਉਣ ਦੇ ਲਈ ਨਾ ਅਸੀਂ ਇਹ ਗੱਲ ਮੰਨ ਰਹੇ ਹਾਂ ਕਿ ਸਾਡੇ ਜਿਹੜੇ ਵੀਰ ਬਜ਼ੁਰਗ ਨੇ ਜਾਂ ਅਸੀਂ ਪ੍ਰਚਾਰਕ ਸ਼੍ਰੇਣੀ ਹੈ ਨਾ ਸਾਡਾ 50% ਕਸੂਰ ਹੈ ਨਾ ਤਾਂ ਉਹਦੇ ਵਿੱਚ 50% ਕਸੂਰ ਤੁਹਾਡਾ ਵੀ ਹੈ, ਉਹਦੇ ਵਿੱਚ 50% ਕਸੂਰ ਤੁਹਾਡਾ ਵੀ ਹੈ। ਕਿਉਂਕਿ ਤੁਸੀਂ ਆਪਣੇ ਬੱਚਿਆਂ ਦੇ ਕੇਸ ਕਿੱਥੇ ਰੱਖਣੇ ਸੀ, ਤੁਸੀਂ ਤਾਂ ਆਪਣੇ ਜਿਹੜੇ ਭਰਵੱਟਿਆਂ ਦੇ ਕੇਸ ਉਹ ਨਾ ਸੰਭਾਲ ਸਕੀਆਂ, ਉਹ ਨਾ ਸੰਭਾਲ ਸਕੀਆਂ। ਕਲਗੀਧਰ ਪਾਤਸ਼ਾਹ ਜੀ ਜਿਨ੍ਹਾਂ ਨੇ ਆਪਣੇ ਚਾਰੇ ਸਾਹਿਬਜ਼ਾਦੇ ਬਾਰੇ, ਦੋ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜੀ ਵਿੱਚ ਬਾਰੇ, ਦੋ ਛੋਟੇ ਸਾਹਿਬਜ਼ਾਦੇ ਸਰਹੰਦ ਦੀਆਂ ਨੀਹਾਂ ਦੇ ਵਿੱਚ ਸਤਸੰਗ ਜੀ ਸ਼ਹੀਦ ਕਰ ਦਿੱਤੇ ਗਏ, ਮਾਤਾ ਗੁਜਰ ਕੌਰ ਜੀ ਵੀ ਸ਼ਹੀਦ ਹੋਏ, ਪਰ ਦੁਨੀਆਂ ਦੇ ਵਿੱਚ ਸਤਸੰਗ ਜੀ ਇਤਿਹਾਸ ਪੜ੍ਹ ਕੇ ਦੇਖ ਲਿਓ, ਕਲਗੀਧਰ ਪਾਤਸ਼ਾਹ ਜੀ ਦਾ ਇਹੋ ਜਿਹਾ ਇਤਿਹਾਸ ਹੈ ਜਿਨ੍ਹਾਂ ਦੀ ਅੱਖ ਨਮ ਨਹੀਂ ਹੋਈ, ਅੱਖ ਨਮ ਨਹੀਂ ਹੋਈ। ਪਰ ਅੱਜ ਕਲਗੀਧਰ ਪਾਤਸ਼ਾਹ ਜੀ ਦੀ ਅੱਖ ਜ਼ਰੂਰ ਨਮ ਹੁੰਦੀ ਹੋਵੇਗੀ ਜਦੋਂ ਦੇਖਦੇ ਹੋਣਗੇ ਕਿ ਹੋ ਕੇ ਕਲਗੀਧਰ ਪਾਤਸ਼ਾਹ ਜੀ ਦਾ ਸਿੱਖ ਜਾ ਕੇ ਬਹਿੰਦਾ ਹੈ ਨਾਈ ਦੀ ਦੁਕਾਨ ਦੇ ਉੱਤੇ। ਕਲਗੀਧਰ ਪਾਤਸ਼ਾਹ ਜੀ ਦੀ ਅੱਖ ਜ਼ਰੂਰ ਨਮ ਹੁੰਦੀ ਹੋਵੇਗੀ। ਹੋ ਕੇ ਕਲਗੀਧਰ ਪਾਤਸ਼ਾਹ ਜੀ ਦਾ ਸਿੱਖ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣ ਵਾਲਾ ਜਾ ਕੇ ਖੜਦਾ ਹੈ ਸ਼ਰਾਬ ਦੇ ਠੇਕੇ ਦੇ ਉੱਤੇ ਸਤਸੰਗ ਜੀ, ਕਲਗੀਧਰ ਪਾਤਸ਼ਾਹ ਜੀ ਦੀ ਅੱਖ ਜ਼ਰੂਰ ਨਮ ਹੁੰਦੀ ਹੋਵੇਗੀ। ਹੋ ਕੇ ਕਲਗੀਧਰ ਪਾਤਸ਼ਾਹ ਜੀ ਦੀਆਂ ਪੁੱਤਰੀਆਂ ਜਾ ਕੇ ਬਿਊਟੀ ਪਾਰਲਰਾਂ ਦੇ ਵਿੱਚ ਆਪਣੇ ਕੇਸਾਂ ਦੀ ਬੇਅਦਬੀ ਕਰਦੀਆਂ ਨੇ, ਅੱਜ ਕਲਗੀਧਰ ਪਾਤਸ਼ਾਹ ਜੀ ਦੀ ਅੱਖ ਜ਼ਰੂਰ ਨਮ ਹੁੰਦੀ ਹੋਵੇਗੀ। ਪੁੱਛਦੇ ਹੋਣਗੇ ਕਿ ਸਿੱਖਾ, ਮੈਂ ਤਾਂ ਤੇਰੇ ਉੱਤੋਂ ਆਪਣਾ ਸਾਰਾ ਕੁਛ ਵਾਰ ਦਿੱਤਾ, ਇੱਕ ਤੂੰ ਸਿੱਖੀ ਨਾ ਸੰਭਾਲ ਸਕਿਓ, ਤੂੰ ਅੱਜ ਸਿੱਖੀ ਨਾ ਸੰਭਾਲ ਸਕਿਓ। ਗੁਰੂ ਪਿਆਰਿਓ, ਅਸੀਂ ਕਿਹੜੇ ਪਾਸੇ ਜਾ ਰਹੇ ਹਾਂ, ਕਿੱਧਰ ਨੂੰ ਆਪਾਂ ਜਾ ਰਹੇ ਹਾਂ? ਕਲਗੀਧਰ ਪਾਤਸ਼ਾਹ ਜੀ ਨੰਦੇੜ ਗੋਦਾਵਰੀ ਦੇ ਕੰਢੇ 'ਤੇ ਜਾ ਰਹੇ ਨੇ। ਕੰਢੇ 'ਤੇ ਜਾਂਦਿਆਂ ਜਾਂਦਿਆਂ ਨਾਲ ਸਿੱਖ ਨੇ, ਭਾਈ ਦਇਆ ਸਿੰਘ ਨੇ ਨਾਲ ਅਤੇ ਹੋਰ ਬਾਕੀ ਸਿੰਘ ਨੇ, ਕਲਗੀਧਰ ਪਾਤਸ਼ਾਹ ਜੀ ਦੇ ਪੈਰ ਨੂੰ ਇੱਕ ਪੱਥਰ ਦਾ ਠੇਡਾ ਲੱਗਾ। ਜਦੋਂ ਪੱਥਰ ਦਾ ਠੇਡਾ ਲੱਗਿਆ, ਕਲਗੀਧਰ ਪਾਤਸ਼ਾਹ ਜੀ ਨੇ ਉਹ ਪੱਥਰ ਚੁੱਕ ਲਿਆ, ਆਪਣੇ ਹੱਥ ਦੇ ਵਿੱਚ ਲੈ ਲਿਆ। ਹੱਥ ਵਿੱਚ ਲੈ ਕੇ ਕਦੇ ਸੱਜੇ ਹੱਥ ਤੋਂ ਖੱਬੇ ਹੱਥ ਦੇ ਵਿੱਚ ਕਰ ਰਹੇ ਨੇ, ਕਦੇ ਖੱਬੇ ਹੱਥ ਤੋਂ ਸੱਜੇ ਹੱਥ ਦੇ ਵਿੱਚ ਕਰ ਰਹੇ ਨੇ, ਇਸ ਤਰ੍ਹਾਂ ਕਰਦੇ ਨਾਲੋਂ ਨਾਲ ਜਾ ਰਹੇ ਨੇ ਗੋਦਾਵਰੀ ਦੇ ਕੰਢੇ ਦੇ ਉੱਤੇ। ਇਸ ਤਰ੍ਹਾਂ ਕਰਦਿਆਂ ਕਰਦਿਆਂ ਕਲਗੀਧਰ ਪਾਤਸ਼ਾਹ ਜੀ ਦੇ ਹੱਥੋਂ ਉਹ ਪੱਥਰ ਜਿਹੜਾ ਸੀ ਛੁੱਟ ਗਿਆ। ਪੱਥਰ ਛੁੱਟਿਆ, ਰੁੜਦਾ ਰੁੜਦਾ ਉਹ ਰਾਵੀ ਦੇ ਪਾਣੀ ਦੇ ਵਿੱਚ ਜਾ ਕੇ ਡੁੱਬ ਗਿਆ। ਕਲਗੀਧਰ ਪਾਤਸ਼ਾਹ ਜੀ ਨੇ ਨਾਲ ਦੇ ਸਿੰਘ ਨੂੰ ਸਵਾਲ ਕੀਤਾ ਕਿ ਸਿੱਖਾ, ਜਿਹੜਾ ਇਹ ਪੱਥਰ ਸੀ ਪਾਣੀ ਦੇ ਵਿੱਚ ਕਿਉਂ ਡੁੱਬ ਗਿਆ? ਉਹ ਸਿੰਘ ਕਹਿਣ ਲੱਗਾ, ਸੱਚੇ ਪਾਤਸ਼ਾਹ, ਪਾਣੀ ਜਿਹੜਾ ਉਹ ਹਲਕਾ ਹੁੰਦਾ ਅਤੇ ਪੱਥਰ ਭਾਰਾ ਹੁੰਦਾ, ਇਸ ਕਰਕੇ ਪਾਣੀ ਦੇ ਵਿੱਚ ਡੁੱਬ ਗਿਆ। ਫਿਰ ਦੂਜੇ ਸਿੰਘ ਨੂੰ ਸਵਾਲ ਕੀਤਾ ਕਿ ਪੱਥਰ ਪਾਣੀ ਦੇ ਵਿੱਚ ਕਿਉਂ ਡੁੱਬਿਆ? ਉਹ ਕਹਿਣ ਲੱਗਾ ਕਿ ਜਿਹੜਾ ਪਾਣੀ ਦਾ ਸੁਭਾਅ ਹੈ ਉਹ ਇਹੋ ਜਿਹਾ ਕਿ ਆਪ ਤੋਂ ਭਾਰੀ ਚੀਜ਼ ਨੂੰ ਆਪਣੇ ਵਿੱਚ ਡੋਬ ਲੈਂਦਾ ਹੈ। ਫਿਰ ਕਲਗੀਧਰ ਪਾਤਸ਼ਾਹ ਜੀ ਨੇ ਭਾਈ ਦਇਆ ਸਿੰਘ ਨੂੰ ਆਵਾਜ਼ ਮਾਰੀ ਅਤੇ ਪਰ ਉਸ ਆਵਾਜ਼ ਦਾ ਜਦੋਂ ਜਵਾਬ ਨਾ ਆਇਆ ਤਾਂ ਕਲਗੀਧਰ ਪਾਤਸ਼ਾਹ ਜੀ ਨੇ ਪਿਛਾ ਮੁੜ ਕੇ ਦੇਖਿਆ, ਭਾਈ ਦਇਆ ਸਿੰਘ ਜੀ ਉੱਥੇ ਹੀ ਖੜ੍ਹੇ ਨੇ ਜਿੱਥੇ ਉਹ ਪੱਥਰ ਪਾਣੀ ਦੇ ਵਿੱਚ ਡੁੱਬਿਆ। ਕਲਗੀਧਰ ਪਾਤਸ਼ਾਹ ਜੀ ਨੇ ਫਿਰ ਆਵਾਜ਼ ਮਾਰੀ, ਭਾਈ ਦਇਆ ਸਿੰਘ ਇੱਧਰ ਆਓ। ਸਵਾਲ ਕੀਤਾ ਕਿ ਜਿਹੜਾ ਪੱਥਰ ਸੀ ਪਾਣੀ ਦੇ ਵਿੱਚ ਕਿਉਂ ਡੁੱਬਿਆ? ਭਾਈ ਦਇਆ ਸਿੰਘ ਨੇ ਜਿਹੜਾ ਜਵਾਬ ਦਿੱਤਾ, ਸਤਸੰਗ ਜੀ ਧਿਆਨ ਨਾਲ ਸੁਣਿਓ, ਭਾਈ ਦਇਆ ਸਿੰਘ ਕਹਿਣ ਲੱਗੇ, ਸੱਚੇ ਪਾਤਸ਼ਾਹ, ਮੈਨੂੰ ਨਹੀਂ ਪਤਾ ਕਿ ਪਾਣੀ ਜਿਹੜਾ ਹੈ ਉਹ ਆਪ ਤੋਂ ਭਾਰੀਆਂ ਚੀਜ਼ਾਂ ਨੂੰ ਡੋਬ ਲੈਂਦਾ ਹੈ, ਮੈਨੂੰ ਨਹੀਂ ਪਤਾ। ਮੈਨੂੰ ਨਹੀਂ ਇਸ ਗੱਲ ਦਾ ਪਤਾ ਹੈ ਕਿ ਪਾਣੀ ਦਾ ਸੁਭਾਅ ਹੈ ਹਰੇਕ ਚੀਜ਼ ਨੂੰ ਆਪ ਤੋਂ ਜਿਹੜੀ ਭਾਰੀ ਹੈ ਉਹਨੂੰ ਵਿੱਚ ਡੋਬ ਲੈਂਦਾ, ਮੈਨੂੰ ਨਹੀਂ ਪਤਾ ਇਸ ਗੱਲ ਦਾ। ਮੈਨੂੰ ਤਾਂ ਇਸ ਗੱਲ ਦਾ ਪਤਾ, ਜਿਹੜਾ ਤੁਹਾਡੇ ਹੱਥ ਦੇ ਵਿੱਚੋਂ ਛੁੱਟ ਗਿਆ ਨਾ ਉਹ ਡੁੱਬੇਗਾ ਹੀ ਡੁੱਬੇਗਾ, ਉਹ ਬਚ ਹੀ ਨਹੀਂ ਸਕਦਾ। ਗੁਰੂ ਪਿਆਰਿਓ, ਕਲਗੀਧਰ ਪਾਤਸ਼ਾਹ ਜੀ ਦੇ ਹੱਥਾਂ ਵਿੱਚੋਂ ਨਾ ਛੁੱਟਿਓ। ਜੇ ਕਲਗੀਧਰ ਪਾਤਸ਼ਾਹ ਜੀ ਦੇ ਹੱਥਾਂ ਵਿੱਚੋਂ ਛੁੱਟ ਗਏ ਤਾਂ ਸਤਸੰਗ ਜੀ ਉਹ ਅੱਜ ਵੀ ਡੁੱਬਿਆ ਅਤੇ ਕੱਲ੍ਹ ਨੂੰ ਵੀ ਡੁੱਬਿਆ, ਉਹਨੂੰ ਕੋਈ ਬਚਾ ਨਹੀਂ ਸਕੇਗਾ। ਗੁਰੂ ਪਿਆਰਿਓ, ਅਸੀਂ ਕਲਗੀਧਰ ਪਾਤਸ਼ਾਹ ਜੀ ਦੀ ਬਾਣੀ ਦੇ ਨਾਲ ਜੁੜ ਕੇ, ਗੁਰੂ ਨੇ ਸੱਚੇ ਪਾਤਸ਼ਾਹ ਜੀ ਨੇ ਬੜੀ ਰਹਿਮਤ ਬਖਸ਼ਿਸ਼ ਕੀਤੀ ਹੈ ਸਾਡੇ 'ਤੇ, ਬੜੀ ਰਹਿਮਤ ਬਖਸ਼ਿਸ਼ ਕੀਤੀ ਹੈ, ਪਰ ਸਾਡੀ ਸਤਸੰਗ ਦੀ ਝੋਲੀ ਐਡੀ ਵੱਡੀ ਨਹੀਂ ਕਿ ਉਸ ਰਹਿਮਤ ਨੂੰ ਆਪਾਂ ਆਪਣੀ ਝੋਲੀ ਦੇ ਵਿੱਚ ਵਸਾ ਸਕੀਏ।
ਵਸਾ ਸਕੀਏ ਉਸ ਰਹਿਮਤ ਨੂੰ ਕਲਗੀ ਧਰ ਪਾਤਸ਼ਾਹ ਜੀ ਦੀ ਨੂੰ। ਗੁਰੂ ਪਿਆਰਿਓ, ਗੁਰੂ ਵਾਲੇ ਬਣ ਕੇ ਆਪਣਾ ਜੀਵਨ ਬਤੀਤ ਕਰੀਏ। ਆਪਾਂ ਗੁਰੂ ਸਾਹਿਬ ਜੀ ਦੇ ਅੰਮ੍ਰਿਤ ਰੂਪੀ ਬਚਨ ਨੇ, ਸਾਡਾ ਗੁਰੂ ਨੇ ਸਤਿਗੁਰ ਬਾਝੋਂ ਗੁਰ ਨਹੀਂ ਕੋਈ ਨਿਗੁਰੇ ਕਾਹੈ ਨਾਉ ਬੁਰਾ। ਸਤਿਗੁਰ ਬਾਝੋਂ ਗੁਰ ਨਹੀਂ ਕੋਈ ਨਿਗੁਰੇ ਕਾਹੈ ਨਾਉ ਬੁਰਾ। ਜਿਹੜਾ ਨਿਗੁਰਾ ਹੈ ਸਤਿਸੰਗ ਜੀ, ਉਹਦਾ ਜਿਹੜਾ ਨਾਂ ਹੈ, ਨਾਂ ਲੈਣਾ ਵੀ ਚੰਗਾ ਨਹੀਂ। ਇਸ ਕਰਕੇ ਅਸੀਂ ਨਿਗੁਰੇ ਨਾ ਕਹਾਈਏ, ਗੁਰੂ ਵਾਲੇ ਬਣੀਏ। ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਕਹਿਣ ਲੱਗੇ ਉਹ ਮੇਰਾ ਸਾਹਿਬ ਹੈ, ਜਿਹੜਾ ਰਹਿਤ ਦੇ ਵਿੱਚ ਰਹਿੰਦਾ ਮੈਂ ਉਹਦਾ ਚੇਲਾ ਹੈ। ਐਡਾ ਸਤਿਸੰਗ ਜੀ, ਐਡੇ ਵੱਡੇ ਬਚਨ ਕੋਈ ਕਹਿ ਸਕਦਾ ਆਪਣੇ ਸਿੱਖਾਂ ਨੂੰ? ਪਰ ਕਲਗੀਧਰ ਪਾਤਸ਼ਾਹ ਜੀ ਦੇ ਬਚਨ ਨੇ, ਜੇਕਰ ਅਸੀਂ ਉਹਨਾਂ ਦੀ ਰਹਿਣੀ ਦੇ ਵਿੱਚ ਰਹਿੰਦੇ ਹਾਂ ਤਾਂ ਆਪਣੇ ਆਪ ਨੂੰ ਕਲਗੀਧਰ ਪਾਤਸ਼ਾਹ ਜੀ ਚੇਲਾ ਮੰਨਦੇ ਨੇ ਕਿ ਉਹ ਮੇਰਾ ਸਾਹਿਬ ਹੈ, ਉਹ ਮੇਰਾ ਗੁਰੂ ਹੈ। ਸੋ ਗੁਰੂ ਪਿਆਰਿਓ, ਗੁਰੂ ਵਾਲੇ ਬਣ ਕੇ ਆਪਣਾ ਜੀਵਨ ਬਤੀਤ ਕਰੀਏ ਤਾਂ ਸਾਡੇ ਜਿਹੜੇ ਇਹ ਸਮਾਗਮ, ਸਤਿਸੰਗ ਜੀ ਸਾਰੇ ਪ੍ਰਬੰਧਕ ਜਿਹੜੇ ਨੇ ਐਡਾ ਵੱਡਾ ਉੱਦਮ ਕਰਦੇ ਨੇ, ਤਾਂ ਇਹ ਸਮਾਗਮ ਮਨਾਏ ਹੋਏ ਸਾਡੇ ਸਾਰਥਕ ਹੋਣਗੇ ਜਦੋਂ ਅਸੀਂ ਇਸ ਦੇ ਵਿੱਚੋਂ ਲਾਭ ਲੈ ਕੇ ਗੁਰੂ ਵਾਲੇ ਬਣ ਕੇ, ਜਿਹੜੇ ਗੁਰੂ ਵਾਲੇ ਨੇ ਉਹ ਵਡਭਾਗੇ ਨੇ। ਅਤੇ ਸਤਿਸੰਗ ਜੀ, ਦੂਜੀ ਬੇਨਤੀ ਮੇਰੀ ਇੱਕ ਇਹ ਹੈ, ਬਸ ਮੇਰਾ ਸਮਾਂ ਸਮਾਪਤ ਹੈ, ਜਿੰਨਾ ਸਮਾਂ ਮੈਨੂੰ ਦਿੱਤਾ ਗਿਆ ਸੀ। ਅਸੀਂ ਕਲਗੀਧਰ ਪਾਤਸ਼ਾਹ ਜੀ ਦੇ ਸਿੱਖ ਵੀ ਹਾਂ ਨਾ, ਜਿਹੜੇ ਆਪਾਂ ਕਰਮ ਕਾਂਡੀ ਨਾ ਬਣੀਏ, ਕਰਮ ਕਾਂਡੀ ਨਾ ਆਪਾਂ ਬਣੀਏ। ਅੱਜ ਇੱਕ ਏਜੰਸੀਆਂ ਦੀ ਸਤਿਸੰਗ ਜੀ ਇੱਕ ਸਾਜਿਸ਼ ਅਧੀਨ ਸਾਨੂੰ ਕਰਮ ਕਾਂਡੀ ਬਣਾਇਆ ਜਾ ਰਿਹਾ ਕਿ ਬਹੁਤ ਸਾਰੇ ਇਹੋ ਜਿਹੇ ਸਿੱਖ ਵੀ ਨੇ ਜਿਨ੍ਹਾਂ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ, ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਜੇਕਰ ਅਖੰਡ ਪਾਠ ਸਾਹਿਬ ਹੀ ਕਰਵਾਉਣਾ ਹੋਵੇ ਫਿਰ ਵੀ ਸਤਿਸੰਗ ਜੀ ਜਾ ਕੇ ਬ੍ਰਾਹਮਣਾਂ ਦੇ ਕੋਲੋਂ ਪਹਿਲਾਂ ਪੱਤਰੀ ਖਲਵਾਉਂਦੇ ਨੇ, ਪੁੱਛਦੇ ਨੇ ਕਿ ਕਿਹੜੇ ਦਿਨ ਅਸੀਂ ਅਖੰਡ ਪਾਠ ਸਾਹਿਬ ਕਰਵਾਈਏ। ਇਹੋ ਜਿਹੇ ਸਿੱਖ, ਉਹ ਕਲਗੀਧਰ ਪਾਤਸ਼ਾਹ ਜੀ ਦੇ ਸਿੱਖ ਆਪਾਂ ਉਹਨਾਂ ਨੂੰ ਨਹੀਂ ਕਹਿ ਸਕਦੇ। ਅੱਜ ਕਰਮ ਕਾਂਡ ਪਰੋਸ ਕੇ ਸਤਿਸੰਗ ਜੀ ਸਾਨੂੰ ਦਿੱਤਾ ਜਾ ਰਿਹਾ। ਟੀ ਵੀ ਦਾ ਚੈਨਲ ਕੋਈ ਵੀ ਸਵੇਰ ਵੇਲੇ ਔਨ ਕਰੋ, ਇੱਕ ਜਗ੍ਹਾ ਦੇ ਉੱਤੇ ਇੱਕ ਅਖੌਤੀ ਐਕਟਰ ਬੈਠਾ, ਉਹ ਰੁਦਰਾਕ ਦੇ ਮਣਕੇ ਦੀਆਂ ਸਿਫਤਾਂ ਕਰ ਰਿਹਾ। ਇੱਕ ਜਗ੍ਹਾ 'ਤੇ ਇੱਕ ਪੰਡਿਤ ਬੈਠਾ, ਉਹ ਇੱਕ ਨਗ ਦੀਆਂ ਸਿਫਤਾਂ ਕਰ ਰਿਹਾ। ਦਸ ਦਸ ਪੈਸੇ ਦਾ ਰੁਦਰਾਕ ਦਾ ਮਣਕਾ, ਦਸ ਦਸ ਪੈਸੇ ਦਾ ਉਹ ਨਗ, ਪੰਦਰਾਂ ਪੰਦਰਾਂ ਹਜ਼ਾਰ, ਵੀਹ ਵੀਹ ਹਜ਼ਾਰ ਦਾ ਵੇਚਿਆ ਜਾ ਰਿਹਾ। ਮਾਨਸਿਕ ਤੌਰ 'ਤੇ ਵੀ ਸਾਡਾ ਸ਼ੋਸ਼ਣ, ਆਰਥਿਕ ਤੌਰ 'ਤੇ ਵੀ ਸਾਡਾ ਸ਼ੋਸ਼ਣ ਹੋ ਰਿਹਾ। ਇੱਕ ਜਗ੍ਹਾ 'ਤੇ ਇੱਕ ਬੀਬੀ ਤਾਸ਼ ਦੇ ਪੱਤੇ ਲੈ ਕੇ ਬੈਠੀ ਹੈ, ਉਹ ਤੁਹਾਡੀਆਂ ਸਤਿਸੰਗ ਜੀ ਸਮੱਸਿਆਵਾਂ ਦਾ ਸਮਾਧਾਨ ਕਰ ਰਹੀ ਹੈ। ਇੱਕ ਜਗ੍ਹਾ ਬੀਬੀ ਇੱਕ ਕੱਚ ਦਾ ਭਾਂਡਾ ਲੈ ਕੇ ਬੈਠੀ ਹੈ, ਉਹ ਇਹੋ ਜਿਹੀਆਂ ਗੱਲਾਂ ਕਰ ਰਹੀ ਹੈ ਕਿ ਤੁਹਾਡਾ ਸਾਰੇ ਦੁੱਖ ਜਿਹੜੇ ਨੇ ਉਹਨਾਂ ਨੂੰ ਦੂਰ ਕਰ ਦਿੱਤਾ ਜਾਣਾ। ਕੋਈ ਨਦਰ ਕਵਚ ਦੀ ਗੱਲ ਕਰ ਰਿਹਾ, ਕੋਈ ਸ਼ਨੀ ਕਵਚ ਦੀ ਗੱਲ ਕਰ ਰਿਹਾ, ਅਤੇ ਥਾਂ ਥਾਂ ਦੇ ਉੱਤੇ ਸਤਿਸੰਗ ਜੀ ਇੱਕ ਸਾਜਿਸ਼ ਅਧੀਨ ਜਗ੍ਹਾ ਜਗ੍ਹਾ ਦੇ ਉੱਤੇ ਸ਼ਨੀ ਮੰਦਰ ਖੋਲ੍ਹੇ ਜਾ ਰਹੇ ਨੇ। ਸੋ ਗੁਰੂ ਪਿਆਰਿਓ, ਕੋਈ ਧਨ ਕੁਬੇਰ ਦੀ ਗੱਲ ਕਰ ਰਿਹਾ ਅਤੇ ਟੀ ਵੀ ਦੇ ਵਿੱਚ ਨੋਟਾਂ ਦਾ ਮੀਂਹ ਬਰਸਾ ਕੇ ਤੁਹਾਨੂੰ ਭਰਮਾਇਆ ਜਾ ਰਿਹਾ, ਅਤੇ ਜਿਨ੍ਹਾਂ ਲੋਕਾਂ ਨੇ ਸਤਿਸੰਗ ਜੀ ਭਰਮਾਇਆ ਉਹਨਾਂ ਨੇ ਨਿਰਮਲ ਬਾਬੇ ਵਰਗੇ ਨੇ ਆਪਣੀ ਇੱਕ ਸਾਲ ਦੀ 236 ਕਰੋੜ ਦੀ ਟਰਨਓਵਰ ਜਿਹੜੀ ਉਹ ਸਤਿਸੰਗ ਜੀ ਬਣਾ ਲਈ, ਪਰ ਸਾਨੂੰ ਤੁਹਾਨੂੰ ਕੀ ਮਿਲਿਆ? ਸੋ ਇਸ ਕਰਕੇ ਆਪਾਂ ਉਹੀ ਲੋਕ ਫਸਦੇ ਨੇ ਜਿਹੜੇ ਬਾਣੀ ਦੇ ਨਾਲੋਂ ਟੁੱਟੇ ਹੋਏ ਨੇ। ਅਤੇ ਬਾਣੀ ਨੇ ਤਾਂ ਇਹ ਬਚਨ ਆਖੇ ਨੇ ਆ, ਕਰਮ ਧਰਮ ਪਾਖੰਡ ਜੋ ਦੀਸੈ ਤਿੰਨ ਜਮ ਜਾਗਾਤੀ ਲੁੱਟੈ। ਕਰਨਾ ਕੀ ਹੈ? ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿੱਤ ਛੂਟੈ। ਸੋ ਗੁਰੂ ਪਿਆਰਿਓ, ਆਪਾਂ ਕਰਮ ਕਾਂਡੀ ਨਾ ਬਣੀਏ। ਅੱਜ ਸਾਡੇ ਵਿੱਚ ਸਿੱਖ ਧਰਮ ਦੇ ਵਿੱਚ ਵੀ ਇਹ ਗੱਲ ਆ ਚੁੱਕੀ ਹੈ। ਮੈਂ ਤਾਂ ਦੇਖਦਾ ਵੱਡੇ ਵੱਡੇ ਜਥੇਦਾਰ ਜਦੋਂ ਉਹਨਾਂ ਦੇ ਘਰਾਂ ਦੇ ਵਿੱਚ ਜਾਂਦੇ ਹਾਂ ਤਾਂ ਸਤਿਸੰਗ ਜੀ ਉਹ ਆਪਣੇ ਕਿਰਪਾਨਾਂ ਵੀ ਪਾਈਆਂ ਹੋਈਆਂ ਅਤੇ ਆਪਣੇ ਹੱਥਾਂ ਨੂੰ ਮੌਲੀਆਂ ਬੰਨ੍ਹੀ ਫਿਰਦੇ ਆ, ਅਤੇ ਸਾਡੇ ਨੌਜਵਾਨ ਬੱਚੇ ਨੇ, ਸਾਡੀਆਂ ਨੌਜਵਾਨ ਬੱਚੀਆਂ ਨੇ ਜਿਹੜੀਆਂ, ਅਤੇ ਉਹਨਾਂ ਨੇ ਆਪਣੇ ਹੱਥਾਂ ਨਾਲ ਜਾਂ ਪੈਰਾਂ ਦੇ ਨਾਲ ਕਾਲੇ ਜਾਂ ਪੀਲੇ ਰੰਗ ਦੇ ਧਾਗੇ ਬੰਨ੍ਹੇ ਹੋਏ ਨੇ। ਗੁਰੂ ਪਿਆਰਿਓ, ਅਸੀਂ ਸਾਨੂੰ ਆਪਣੇ ਆਪ 'ਤੇ ਯਕੀਨ ਹੀ ਨਹੀਂ ਰਿਹਾ। ਆਪਾਂ ਸੈਲਫ ਕੌਨਫੀਡੈਂਸ ਬਣੀਏ, ਸਾਨੂੰ ਆਪਣੇ ਆਪ 'ਤੇ ਵਿਸ਼ਵਾਸ ਕਰੀਏ। ਜੇਕਰ ਸਾਨੂੰ ਆਪਣੇ ਆਪ 'ਤੇ ਵਿਸ਼ਵਾਸ ਨਹੀਂ ਰਿਹਾ ਸਤਿਸੰਗ ਜੀ ਗੁਰੂ ਦੇ ਉੱਤੇ ਜਾਂ ਧਰਮ ਦੇ ਉੱਤੇ, ਆਪਾਂ ਕਿੱਥੇ ਵਿਸ਼ਵਾਸ ਕਰ ਲਵਾਂਗੇ? ਗੁਰੂ ਦੇ ਉੱਤੇ ਵਿਸ਼ਵਾਸ ਕਿੱਥੇ ਕਰ ਲਵਾਂਗੇ? ਸਾਨੂੰ ਤਾਂ ਆਪਣੇ ਆਪ 'ਤੇ ਵਿਸ਼ਵਾਸ ਨਹੀਂ ਰਿਹਾ। ਸਾਨੂੰ ਤਾਂ ਇਹ ਨਹੀਂ ਪਤਾ ਕਿ ਜਿਹੜਾ ਇੱਕ ਧਾਗਾ ਬੰਨਿਆ ਹੋਇਆ ਸਾਡੇ ਹੱਥ ਦੇ ਨਾਲ ਜਾਂ ਸਾਡੀ ਬਾਂਹ ਦੇ ਨਾਲ, ਇਹ ਧਾਗੇ ਨੇ ਸਾਡਾ ਕੰਮ ਸੁਆਰਨਾ, ਸਾਡੇ ਕੋਲੋਂ ਕੁਛ ਨਹੀਂ ਹੋਣਾ, ਸਾਡੇ ਕੋਲੋਂ ਕੁਛ ਨਹੀਂ ਹੋਣਾ।
ਹੁਣ ਸਤਿਸੰਗ ਜੀ ਜੇ ਤਾਂ ਇਹੋ ਜਿਹੇ ਜਿਹੜੇ ਧਰਮ ਦੇ ਨਾਂ ਦੇ ਉੱਤੇ ਪਖੰਡ ਕੀਤੇ ਜਾ ਰਹੇ ਨੇ ਆਪਾਂ ਇਸ ਕਰਕੇ ਕਰਦੇ ਹਾਂ ਨਾ ਕਿ ਸਾਡਾ ਆਪਣਾ ਕੁਛ ਸੰਭਰ ਜਾਵੇਗਾ, ਉਹਨਾਂ ਦੇ ਨਾਲ ਸਾਡਾ ਆਪਣਾ ਵੀ ਕੁਛ ਨਹੀਂ ਸੰਭਰਨਾ। ਜੇਕਰ ਅਸੀਂ ਇਸ ਕਰਕੇ ਕਈ ਵਾਰ ਇਹ ਵੀ ਗੱਲ ਕੀਤੀ ਜਾਂਦੀ ਹੈ ਕਿ ਦੂਜੇ ਦਾ ਵਿਗਾੜਨਾ, ਕਿਸੇ ਦੂਜੇ ਦਾ ਵਿਗਾੜਨਾ, ਜੇਕਰ ਦੂਜੇ ਦਾ ਵਿਗਾੜਨਾ ਆਪਾਂ ਚਾਹੁੰਦੇ ਹਾਂ, ਦੂਜੇ ਦਾ ਵੀ ਕਿਸੇ ਦਾ ਕੁਛ ਨਹੀਂ ਵਿਗਾੜਿਆ ਜਾ ਸਕਦਾ, ਕੁਛ ਨਹੀਂ ਵਿਗਾੜਿਆ ਜਾ ਸਕਦਾ। ਇਸ ਕਰਕੇ ਆਪਾਂ ਉਸ ਗੁਰੂ ਦੀ ਸ਼ਰਨ ਦੇ ਵਿੱਚ ਜਾਈਏ ਜਿਸ ਗੁਰੂ ਦੀ ਖਾਤਰ ਧੰਨ ਧੰਨ ਗੁਰੂ ਪੰਜਵੇਂ ਪਾਤਸ਼ਾਹ ਜੀ ਨੇ ਇਹ ਬਚਨ ਆਖੇ ਨੇ, ਜਿਹੜੇ ਆਪ ਜੀ ਦੇ ਨਾਲ ਕੀਰਤਨ ਦੇ ਵਿੱਚ ਸਾਂਝੇ ਕੀਤੇ ਨੇ। ਐਸੇ ਗੁਰ ਕੋ ਬਲ ਬਲ ਜਾਈਐ ਆਪ ਮੁਕਤ ਮੋਹਿ ਤਾਰੈ। ਉਹ ਗੁਰੂ ਜਿਹੜਾ ਆਪ ਵੀ ਮੁਕਤ ਹੈ, ਬੰਧਨਾਂ ਦੇ ਵਿੱਚ ਨਹੀਂ ਪੈਂਦਾ ਅਤੇ ਆਪਣੇ ਸਿੱਖ ਨੂੰ ਵੀ ਬੰਧਨਾਂ ਦੇ ਵਿੱਚ ਨਹੀਂ ਪੈਣ ਦਿੰਦਾ, ਇਹੋ ਜਿਹੇ ਸਤਿਗੁਰੂ ਤੋਂ ਮੈਂ ਬਲਿਹਾਰ ਜਾਣਾ, ਇਹ ਪੰਜਵੇਂ ਪਾਤਸ਼ਾਹ ਜੀ ਦੇ ਬਚਨ ਨੇ। ਹੁਣ ਗੁਰੂ ਪਿਆਰਿਓ, ਅਸੀਂ ਵੀ ਜਦੋਂ ਗੁਰੂ ਦੀ ਹਜ਼ੂਰੀ ਦੇ ਵਿੱਚ ਆਏ ਹਾਂ, ਗੁਰੂ ਦੇ ਬਣ ਕੇ ਆਪਣਾ ਜੀਵਨ ਬਤੀਤ ਕਰੀਏ ਤਾਂ ਸਾਡਾ ਜਿਹੜਾ ਜੀਵਨ ਹੈ ਸਫਲਾ ਹੋਵੇਗਾ। ਆਓ ਸ਼ਬਦ ਦੀਆਂ ਇਹ ਪੰਕਤੀਆਂ ਪੜ੍ਹ ਕੇ ਉਸ ਤੋਂ ਬਾਅਦ ਸਮਾਪਤ। ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ। ਸੋ ਗੁਰੂ ਪਿਆਰਿਓ, ਇੱਥੇ ਹੀ ਮੇਰੇ ਵੱਲੋਂ ਸਮਾਪਤੀ ਹੈ। ਜਿੰਨਾ ਸਮਾਂ ਪ੍ਰਬੰਧਕ ਸੱਜਣਾ ਵੱਲੋਂ ਦਿੱਤਾ ਗਿਆ ਸੀ ਸਮਾਂ ਸਮਾਪਤ ਹੈ। ਕੀਰਤਨ ਕਰਦਿਆਂ, ਵਿਚਾਰਾਂ ਕਰਦਿਆਂ ਬੇਅੰਤ ਭੁੱਲਾਂ ਹੋਈਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਣ ਯੋਗ ਨੇ, ਸਾਧ ਸੰਗਤ ਬਖਸ਼ਣ ਯੋਗ ਹੈ ਖਿਮਾ ਕਰਨੀ। ਅਤੇ ਜਿੰਨੇ ਵੀ ਸਤਿਸੰਗ ਜੀ ਪ੍ਰਬੰਧਕ ਸੱਜਣ ਨੇ, ਜਿਨ੍ਹਾਂ ਦਾ ਬਹੁਤ ਵੱਡਾ ਇਹ ਉੱਦਮ ਹੈ ਅਤੇ ਉਹ ਵੀ ਵਧਾਈ ਦੇ ਪਾਤਰ ਨੇ, ਜਿਹੜੇ ਸਤਿਸੰਗ ਜੀ ਉੱਦਮ ਉਪਰਾਲਾ ਕਰਕੇ ਸਮੂਹ ਸੰਗਤ ਨੂੰ ਗੁਰੂ ਦੇ ਲੜ ਦੇ ਨਾਲ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਬਹੁਤ ਵਧੀਆ ਉਪਰਾਲਾ ਹੈ। ਅਤੇ ਅਸੀਂ ਵੀ ਸਤਿਸੰਗ ਜੀ ਸਾਰੇ ਇਹਨਾਂ ਦਾ ਸਹਿਯੋਗ ਦੇਈਏ ਤਾਂ ਕਿ ਇਹ ਹੋਰ ਵੀ ਉੱਦਮ ਦੇ ਨਾਲ ਸਾਰਾ ਇਹ ਜਿਹੜੀ ਸੇਵਾ ਹੈ ਉਹ ਨਿਭਾਉਣ। ਹੁਣ ਸਤਿਸੰਗ ਜੀ ਮੇਰੇ ਬਹੁਤ ਹੀ ਸਤਿਕਾਰਯੋਗ ਛੋਟੇ ਵੀਰ ਭਾਈ ਰਜਿੰਦਰ ਸਿੰਘ ਜੀ, ਉਹ ਜਿੰਨਾ ਵੀ ਸਮਾਂ ਸੇਵਕ ਪਰਿਵਾਰ ਪ੍ਰਬੰਧਕਾਂ ਵੱਲੋਂ ਦਿੱਤਾ ਜਾਵੇਗਾ ਉਹ ਆਪ ਜੀ ਦੇ ਨਾਲ ਸ਼ਬਦ ਵਿਚਾਰ ਦੀ ਸਾਂਝ ਪਾਣਗੇ। ਬੇਨਤੀ ਹੈ ਮੇਰੀ ਹੱਥ ਜੋੜ ਕੇ, ਜਿਸ ਤਰ੍ਹਾਂ ਆਪ ਮਾਈ ਭਾਈ ਹੁਣ ਤੱਕ ਗੁਰੂ ਦੇ ਬਚਨ ਬਹੁਤ ਹੀ ਸ਼ਰਧਾ ਇਕਾਗਰਤਾ ਦੇ ਨਾਲ ਸਰਵਣ ਕਰ ਰਹੇ ਸੀ, ਇਸੇ ਤਰ੍ਹਾਂ ਜਿੰਨਾ ਸਮਾਂ ਵੀ ਸਤਿਸੰਗ ਜੀ ਆਪਣਾ ਬੈਠਣਾ ਆਪਾਂ ਇਸੇ ਤਰ੍ਹਾਂ ਆਪ ਜੀਆਂ ਨੇ ਇਕਾਗਰਤਾ ਬਖਸ਼ ਕੇ ਗੁਰੂ ਦੀ ਬਾਣੀ ਜਿਹੜੀ ਹੈ ਉਹਦੀ ਕਥਾ ਵਿਚਾਰ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰਨਾ। ਭੁੱਲਾਂ ਚੁੱਕਾਂ ਦੀ ਖਿਮਾ, ਸਾਰੀਆਂ ਸੰਗਤਾਂ ਫਤਿਹ ਦੀ ਸਾਂਝ ਪਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।